खालसा वाहिगुरु जी की फतेह। तुहाडा दास बलिहार सिंह रामेवाल हर हफ्ते की तरह सिख चैनल के जरिए तुहाडा अपना प्रोग्राम गल पंजाब दी लैके हाजिर होया। गल पंजाब दी विच वैसे तो पूरी दुनिया विच बसदे ने पंजाबी, पर अज दे दिनां विच क्योंकि पिछले तकरीबन 8-10 दिन तो लैके आने वाले 10 मार्च तक सारे पंजाबियों की निगाह भावें किसी दुनिया के कोने ते बसदे होण, उन्हां दी निगाह पंजाब दी धरती ते उपर रहेगी कि की हो रहा, किस तरह सियासत विच कौन किधर जा रहा, कौन किधरों किधर आ रहा अते कौन किहड़े पासिओं खड़ रहा, कौन किहदे नाल मुकाबला कर रहा, कौन किहनूं ठिब्बी लाउण दी कोशिश कर रहा, कौन किहड़ी पार्टी दे विच अपना कद वधाउण दी गल कर रहा, कौन बनेगा सीएम पंजाब दा आउण वाली 10 मार्च नूं पता लगेगा। क्योंकि चोणां तों पिछों जिहड़ियां चोणां 21 फरवरी नूं होणियां जां 20 फरवरी नूं होणियां, उहदां तों पिछों जो वोटां दी गिणती उह 10 मार्च नूं होवेगी, ते उदों पता लगेगा किहड़ी पार्टी बणदी। लेकिन हजे तक ते दो पार्टियां ने यह अनाउंस किया कि अगर अकाली दल जितदा बहुजन समाज पार्टी दे सहयोग दे नाल, उन्हां दा मुख्यमंत्री होवेगा सरदार सुखबीर सिंह बादल। अगर आम आदमी पार्टी जितदी बहुमत दे नाल, ते उन्हां दा मुख्यमंत्री होवेगा भगवंत मान। लेकिन अगर कांग्रेस जितदी ते उन्हां दा मुख्यमंत्री कौन होवेगा, ये एक सवाल है। अगर गठजोड़ जितदा, गठजोड़ दे विच जिहदे विच कैप्टन अमरिंदर सिंह दी हैगी पंजाब लोक पार कांग्रेस, संयुक्त अकाली दल ढींसा ग्रुप अते बीजेपी, उन्हां दा एक गठजोड़ है, अगर उन्हां दा जित प्राप्त करदे ने, उन्हां वल्लों कौन मुख्यमंत्री होवेगा इहदा हजे किसी नूं कुछ पता नहीं। ये सारियां चीज़ां नूं घोखण दे लई, विचारां करन दे लई अज मेरे नाल आपो अपने महलां तों जुड़े ने सरदार धनवंत सिंह जी बाड़ा साहब अते सरदार अमोलक सिंह जी ढिल्लों साहब, अते थोड़े चिर तक 2-4 मिनट के अपने नाल जुड़ रहे हैं सरदार जसविंदर सिंह जी काला। जिन्ना चर वो जुड़ते नहीं उन्ना चर आप विचारां दी सांझ पाउंदे आ। बाड़ा साहब, तुहाडे तों पहला सवाल पुछना चाहांगा कि जिस तरह आप पिछली वारी भी ये गल आखी सी कि पहली दफा होवेगा कि कांग्रेस पार्टी वालों मुख्यमंत्री का चेहरा नहीं ऐलानेगा, लेकिन उस तो अगे वध के उन्हां दी पार्टी के प्रधान सरदार नवजोत सिंह जी सिद्धू जो पिछले कई दिनों तो ये कह रहे हैं कि लाड़ी नूं ब्याहण जा रहे हैं, तीन लाड़े कौन ब्याह के लियावेगा, एक चीज़ के लिए तीन जने नठ रहे हैं, कौन की करेगा, तुसीं की कहना चाहते जो पंजाब दे विच चल रहा, किहड़ी पार्टी वल्लों की हो रहा, एक संखेप जी टिप्पणी। सब तो पहला तो देश विदेशों में बैठे सिख चैनल के दर्शकों नूं मैं अपने वालों अते समूह टीम वालों सिख चैनल वालों वाहेगुरु जी का खालसा खालसा वाहेगुरु जी की फतेह। अपने बलियार जी, पहले इस तो थोड़ी जी गल करते जाइए, क्योंकि करोना की जिहड़ी 3 वेव जिहनूं आपां कहिंदे आ ओमिक्रॉन, इहदा जिहनूं नाम दिता गया आ, इह वी जोरां ते वी हैगी आ, ते दूसरे पासे इह वी कह रहे आ, यानी पता लग चल रहा है कि आने वाले दिनों दे विच इंग्लैंड दे विच यूके दे विचों मास्क ते नॉर्मल जानी लाइफ कर दी जाएगी, पर जे अंकड़े वालों देखे जाए तो अंकड़े मौतों के वध भी रहे आ, ते टिके भी है ने, क्योंकि उस नहीं पता लगता कि करोना के ही सारे अंकड़े ने जाके दूसरिया जिन्या भी मौत हुई उन्होंने भी उन्होंने पा के बैठे ने। पर मैं तो यही कहंगा कि दर्शकों ठंड का समय आ, एक नॉर्मल फ्लू भी चलते होंगे आ, खंघ नॉर्मल फ्लू गल, पर आपो अपने घर चो अपने सेम ओपन इदा ना करिए कि आप नेड़े तो नेड़े मिलना शुरू कर लीए, पर अपनी सेफ्टी अपना सोशल डिस्टेंस भी, तो जिथे लोड पवे तो मास्क भी पा के रख लो। पर लेकिन आने वाले समय पता लग रहा कि बहुत छेती यूके विचों फर्स्ट पहला यह होगा कि ये इसका खात्मा होगा। इसे 2 साल तो जिन्हें असी सारे अंदर घर च बैठे हाँ, यही अरदास करते हैं कि सारे के घर खुशियां खेड़े आन, मुड़ अपना फिर जी लाइफ बैक टू नॉर्मल हो। जिस तरह इलेक्शन दे दिन नेड़े आ रहे ने, लोगों का जो
ਰੁਝਾਉ ਆ ਪਾਰਟੀਆਂ ਦੇ ਵਿੱਚ ਹੱਲੇ ਵੀ ਚੇਂਜ ਕਰਨ ਦਾ, ਇਧਰੋਂ ਉਧਰ ਤੇ ਉਧਰੋਂ ਇਧਰ, ਜਿਹਨੂੰ ਕਿਸੇ ਪਾਸੋਂ ਸੀਟ ਕੱਟੀ ਜਾਂਦੀ ਆ ਉਹ ਦੂਸਰੇ ਪਾਸੇ ਚਲਿਆ ਜਾਂਦਾ ਆ, ਕਿਸੇ ਵੇਲੇ ਉਧਰ ਵੀ ਨਹੀਂ ਮਿਲਦੀ ਤੇ ਮੁੜ ਫਿਰ ਆਪਣੇ ਪਾਸੇ ਨੂੰ ਆ ਜਾਂਦਾ ਆ। ਪਰ ਜੇ ਗੱਲ ਕਰੀਏ ਕਿ ਹੁਣ ਜਿਸ ਤਰ੍ਹਾਂ ਆਪ ਹੀ ਨੇ ਕਿਹਾ ਕਿ ਬਈ ਕਾਂਗਰਸ ਵੱਲੋਂ ਤਿੰਨ ਲਾੜਿਆਂ ਦਾ ਮਤਲਬ ਕਿਹਾ, ਕਿਉਂਕਿ ਸਿੱਧੂ ਨੇ ਵੀ ਕਿਹਾ ਸੀਗਾ ਕਿ ਭਗਵੰਤ ਮਾਨ ਲਾੜਾ ਇੱਕ ਚੁਣ ਲਿਆ ਗਿਆ, ਦਿਖਾ ਲਿਆ ਤੇ ਆ ਗਿਆ, ਪਰ ਲੇਕਿਨ ਆਉਣ ਵਾਲੇ ਸਮੇਂ ਚ ਦੇਖਿਆ ਜਾਵਾਂਗੇ। ਪਰ ਉਹ ਤੇ ਉਹਨੇ ਟੀਚਰ ਵੀ ਕੀਤੀ ਉਸਨੂੰ, ਪਰ ਲੇਕਿਨ ਜਿਸ ਤਰ੍ਹਾਂ ਇਹਨਾਂ ਤਿੰਨਾਂ ਦਾ ਦੇਖਿਆ ਜਾਵੇ, ਕਾਂਗਰਸ ਨੇ ਹਾਲੇ ਤੱਕ ਫੇਸ ਕੋਈ ਨੀ ਇਹਨਾਂ ਦੇ ਸਾਹਮਣੇ ਪਬਲਿਕ ਦੇ ਲਿਆਂਦਾ, ਪਰ ਪਬਲਿਕ ਦੇ ਵਿੱਚ ਲਿਆਉਣ ਦੇ ਨਾਲ ਜੇ ਕਿਸੇ ਇੱਕ ਨੂੰ ਲਿਆਂਦਾ ਤਾਂ ਉਹਨਾਂ ਨੂੰ ਇਹ ਪਤਾ ਕਿ ਵੀ ਕਾਂਗਰਸ ਦੇ ਵਿੱਚ ਹੋਰ ਖਲਜਗਨ ਪੈ ਜਾਣਾ, ਜਿਹੜੀ ਹਰਿਆਲੀ ਛੱਪੜ ਦੀ ਹਿੱਲ ਹੈਗੀ ਆ ਉਹ ਹੋਰ ਹਿੱਲ ਜਾਣੀ ਆ, ਕਿਉਂਕਿ ਹਲੇ ਵੀ ਕਾਂਗਰਸ ਨੂੰ ਬਹੁਤ ਧੱਕਾ ਲੱਗ ਰਿਹਾ, ਕਿਉਂਕਿ ਹਲੇ ਵੀ ਇਧਰੋਂ ਨਿਕਲ ਕੇ ਬੀਜੇਪੀ ਦੇ ਵਿੱਚ ਜਾ ਰਹੇ ਨੇ, ਕੁਛ ਕੁ ਬੰਦੇ ਜਿਹੜੇ ਆ ਉਹ ਕਾਂਗਰਸ ਕੈਪਟਨ ਦੇ ਨਾਲ ਵੀ ਜੁੜ ਰਹੇ ਨੇ। ਪਰ ਲੇਕਿਨ ਜੇ ਗੱਲ ਕਰੀਏ ਕਿ ਵੀ ਜਿਸ ਤਰ੍ਹਾਂ ਹੁਣ ਬੀਜੇਪੀ ਨੇ ਆਪਣੀਆਂ ਇਹ 70 ਸੀਟਾਂ ਲਾਨੀਆਂ ਜੀ ਆਪਣੀਆਂ, ਅਤੇ ਜਿਸ ਦੇ ਵਿੱਚੋਂ ਤਕਰੀਬਨ ਮੇਰੇ ਖਿਆਲ ਇਹ 12 ਸੀਟਾਂ ਇਹਨਾਂ ਨੂੰ ਇਹ ਸੰਯੁਕਤ ਅਕਾਲੀ ਦਲ ਨੂੰ ਢੀਂਡਸਾ ਉਹਨਾਂ ਨੂੰ ਦਿੱਤੀਆਂ ਨੇ ਅਤੇ 35 ਦਿੱਤੀਆਂ ਨੇ। ਨਹੀਂ ਨਹੀਂ ਬਾੜਾ ਸਾਹਿਬ, ਬੀਜੇਪੀ ਨੇ ਉਹਨਾਂ ਨੂੰ ਮਿਲੀਆਂ 67 ਸੀਟਾਂ, ਸੰਯੁਕਤ ਮੋਰਚੇ ਨੂੰ ਮਿਲੀਆਂ 17 ਸੀਟਾਂ ਤੇ ਬਾਕੀ 34-37 ਸੀਟਾਂ ਮਿਲੀਆਂ ਕੈਪਟਨ ਨੂੰ। ਕੈਪਟਨ ਨੂੰ ਹਾਂ, ਪਰ ਲੇਕਿਨ ਮੈਂ ਤੁਹਾਨੂੰ ਜਿਹੜੀ ਗੱਲ ਮੈਂ ਪਹਿਲਾਂ ਕਹਿ ਰਿਹਾ ਇਧਰੋਂ ਤੋਂ ਉਧਰ ਜਾਈ ਜਾਂਦੇ ਨੇ, ਲੇਕਿਨ ਜਦੋਂ ਮੈਂ ਰੀਡ ਕੀਤੀ ਸੀ ਨਿਊਜ਼ ਦੇਖੀ ਸੀ ਉਦੋਂ 35 ਕੈਪਟਨ ਉਹਨਾਂ ਦੀਆਂ ਸੀਗੀਆਂ ਤੇ 12-13 ਢੀਂਡਸਾ ਦੇ। ਚਲੋ ਮੈਂ ਇਹ ਗੱਲ ਕਰ ਦਈਏ ਕਿ ਬਈ ਹੁਣ ਚੀਜ਼ ਇਹ ਹੋ ਰਹੀ ਹੈ ਕਿ ਕੈਪਟਨ ਉਹਨਾਂ ਨੇ ਵੀ ਆਪਣੇ ਥੋੜੇ ਮੋਟੇ ਬੰਦੇ ਪਾਏ ਨੇ, ਪਰ ਲੇਕਿਨ ਜਿਹੜੀ ਗੱਲ ਆਪਾਂ ਕਾਂਗਰਸ ਦੀ ਕਰੀਏ, ਕਾਂਗਰਸ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਕਿ ਉਸ ਤਰ੍ਹਾਂ ਵਿੱਚ ਸੁਨੀਲ ਜਾਖੜ ਹੋਣੀ ਤਾਂ ਆਪਣੀ ਸੀਟ ਤੋਂ ਹਲੇ ਨਹੀਂ ਲੜ ਰਹੇ, ਉਹਨੇ ਆਪਣੇ ਭਤੀਜੇ ਦਾ ਨਾਮ ਦੇ ਦਿੱਤਾ ਹੈ ਜੀ। ਹਾਂਜੀ, ਤੇ ਦੂਸਰੇ ਪਾਸੇ ਜੇ ਦੇਖਿਆ ਜਾਵੇ ਕਿ ਚੰਨੀ ਚਰਨਜੀਤ ਚੰਨੀ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਘਰ ਦੇ ਉਹਨਾਂ ਦੇ ਰਿਸ਼ਤੇਦਾਰਾਂ ਤੇ ਈਡੀ ਦਾ ਮਤਲਬ ਜੋ ਡੰਡਾ ਆ ਉਹ ਪੈ ਰਿਹਾ, ਜਿਸ ਦੇ ਵਿੱਚ ਉਹਨਾਂ ਦੇ 10 ਕਰੋੜ ਦੀ ਜੋ ਇਹ ਆਪਣੀ ਪੈਸੇ ਨੇ ਉਹ ਮਿਲੇ ਨੇ, ਉਹਨਾਂ ਨੂੰ ਮਨੀ ਉੱਥੋਂ ਮਿਲੀ ਆ। ਪਰ ਇਸਦਾ ਦੇਖਣਾ ਇਹ ਆ ਕਿ ਇਹ ਉਸ ਈਡੀ ਦੇ ਡੰਡੇ ਦੇ ਨਾਲ ਇਹ ਆਪਣਾ ਚੰਨੀ ਉਹਨਾਂ ਨੂੰ ਕੋਈ ਫਰਕ ਪੈਂਦਾ, ਇਹਨਾਂ ਦੀ ਛੱਪੀ ਨੂੰ ਢਾਲ ਲੱਗਦੀ ਆ ਜਾਂ ਕਿ ਇਹ ਆਣਗੇ। ਪਰ ਲੇਕਿਨ ਦੂਸਰੇ ਪਾਸੇ ਇਹ ਦੇਖ ਰਹੇ ਹਾਂ ਕਿ ਜਿਹੜੇ ਜੇ ਤੇ ਆਪਣੇ ਕਾਂਗਰਸ ਦੇ ਪੰਜਾਬ ਪ੍ਰਧਾਨ ਨੂੰ ਆਪਣੇ ਸਿੱਧੂ ਉਹਨਾਂ ਦੇ ਮਗਰ ਠੀਕ ਆ ਲੋਕੀ ਆਏ ਨੇ, ਪਰ ਲੇਕਿਨ ਜੇ ਪਿੱਛੋਂ ਹਾਈਕਮਾਂਡ ਨੇ ਨਾ ਕੋਈ ਹੁੰਗਾਰਾ ਭਰਿਆ ਤਾਂ ਫਿਰ ਇਹਨਾਂ ਨੇ ਇਹ ਦੇਖਣਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਪੈ ਕੇ ਕਿਹਦੀਆਂ ਵੋਟਾਂ ਜ਼ਿਆਦਾ ਹੋਣਗੀਆਂ ਉਹਨੂੰ ਇਹਨਾਂ ਨੇ ਚਿਹਰਾ ਮੂਹਰੇ ਲਿਆਉਣਾ। ਮੇਰੇ ਖਿਆਲ ਸੀਐਮ ਦਾ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਚਿਹਰਾ ਕੋਈ ਵੀ ਨਹੀਂ ਦੇਣਾ, ਪਰ ਲੇਕਿਨ ਜੇ ਜਾਖੜ ਹੋਣੀ ਲੜਨਗੇ ਹੀ ਨਾ ਤੇ ਫਿਰ ਉਹ ਉਹਨਾਂ ਦਾ ਚਿਹਰਾ ਤੇ ਆਲਰੇਡੀ ਪਿੱਛੇ ਹਟ ਗਿਆ ਆ। ਤੇ ਨਾਲੇ ਨਾਲ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਕਿਹਾ ਸੀਗਾ ਕਿ ਵੀ ਇੱਕ ਪਰਿਵਾਰ ਦੇ ਵਿੱਚੋਂ ਇੱਕ ਸੀਟ ਦਿੱਤੀ ਜਾਵੇਗੀ, ਕਾਂਗਰਸ ਨੇ ਕਿਹਾ ਸੀਗਾ, ਪਰ ਹਲੇ ਵਿੱਚੋਂ ਵਿੱਚ ਹੋਣਗੇ ਵੀ ਰਿਸ਼ਤੇਦਾਰੀਆਂ। ਸੁਨੀਲ ਜਾਖੜ ਨੇ ਆਪਣਾ ਭਤੀਜਾ ਲੜਾਇਆ, ਮਹਿੰਦਰਾ ਬ੍ਰਹਮਪੁਰਾ ਨੇ ਆਪਣਾ ਮੁੰਡਾ ਜਿਹੜਾ ਉਹ ਪਟਿਆਲੇ ਤੋਂ ਲੜਾਇਆ ਜੀ, ਤੇ ਇਸੇ ਤਰ੍ਹਾਂ ਮਤਲਬ ਚੰਨੀ ਹੋਣਾ ਨੇ ਆਪਣਾ ਕੁਰਮ ਜੋ ਕਿ ਆਪਣੇ ਮਹਿੰਦਰ ਕੇ ਪੀ ਹੋਣੇ ਨੇ ਗਿੱਲ ਉਹਨਾਂ ਨੂੰ ਵੀ ਇਹਨਾਂ ਨੇ ਮਤਲਬ ਕਿਤੋਂ ਵੀ ਸੀਟ ਦਿੱਤੀ, ਜਦਕਿ ਉਹਨਾਂ ਨੇ ਵੀ ਡਿਮਾਂਡ ਕੀਤੀ ਸੀ। ਚੰਨੀ ਨੇ ਆਪਣੇ ਭਰਾ ਨੂੰ ਵੀ ਉਹਦੇ ਭਰਾ ਨੂੰ ਵੀ ਸੀਟ ਨਹੀਂ ਮਿਲੀ, ਜਿਹੜਾ ਕਿ ਉਹ ਹੁਣ ਬਸੀ ਪਠਾਣਾ ਤੋਂ ਮੇਰੇ ਖਿਆਲ ਆਜ਼ਾਦ ਲੜ ਰਿਹਾ ਜੀ। ਸੋ ਮਤਲਬ ਇਹ ਜਿਹੜੀਆਂ ਚੀਜ਼ਾਂ ਹਲੇ ਕਾਫੀ ਖਲਜਗਨ ਪਏਗਾ ਕਾਂਗਰਸ ਦੇ ਵਿੱਚ, ਲੇਕਿਨ ਜਿੰਨੀ ਦੇਰ ਤੱਕ ਇਲੈਕਸ਼ਨ ਨਹੀਂ ਹੁੰਦੀ ਉਨੀ ਦੇਰ ਤੱਕ ਆਪਾਂ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ ਕੀ ਹੋਵੇਗਾ ਕੀ ਹੋ ਰਿਹਾ ਹੈ ਜੀ। ਬਿਲਕੁਲ, ਮੈਂ ਤੁਹਾਨੂੰ ਅਰਦੀ ਹੈ ਤੁਹਾਡਾ ਬਾੜਾ ਸਾਹਿਬ ਕਿ ਤੁਸੀਂ ਆਪਣੇ ਵਿਚਾਰ ਦਿੱਤੇ। ਢਿੱਲੋਂ ਸਾਹਿਬ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ, ਕਿਉਂਕਿ ਤੁਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹੋ, ਪਹਿਲੀ ਦਫ਼ਾ ਹੋ ਰਿਹਾ 74-75 ਸਾਲਾਂ 'ਚ ਕਿ ਕਾਂਗਰਸ ਪਾਰਟੀ ਨੇ, ਜਿਸ ਤਰ੍ਹਾਂ ਬਾੜਾ ਸਾਹਿਬ ਨੇ ਵੀ ਦੱਸਿਆ ਕਿ 3 ਕੈਂਡੀਡੇਟ ਸੀਐਮ ਦੇ ਆ, ਜੇ ਆਪਾਂ ਕਹੀਏ ਸੁਨੀਲ ਜਾਖੜ ਬਾਹਰ ਹੋ ਗਿਆ, ਬਾਹਰ ਨਹੀਂ ਹੁੰਦਾ, ਚਾਹੇ ਉਹ ਨਹੀਂ ਵੀ ਖੜਾ ਹੋਇਆ ਲੇਕਿਨ ਉਹ ਰਾਜ ਸਭਾ ਮੈਂਬਰ ਹੈਗਾ, ਰਾਜ ਸਭਾ ਮੈਂਬਰ ਹੋਣ ਦੇ ਨਾਤੇ ਜਾਂ ਕੋਈ ਪਾਰਟੀ ਦਾ ਆਗੂ ਹੋਣ ਨਾਤੇ ਉਹ ਮੁੱਖ ਮੰਤਰੀ ਬਣ ਸਕਦਾ, ਤੇ ਉਹ 6 ਮਹੀਨੇ ਦੇ ਵਿੱਚ ਵਿੱਚ ਕਿਤੋਂ ਵੀ ਇਲੈਕਸ਼ਨ ਲੜ ਕੇ ਉਹਨੂੰ ਜਿੱਤ ਪ੍ਰਾਪਤ ਕਰਨੀ ਪਵੇਗੀ, ਨਹੀਂ ਤੇ ਉਹ ਮੁੱਖ ਮੰਤਰੀ ਦੇ ਅਹੁਦੇ ਤੋਂ ਉਹਨੂੰ ਫਾਰਗ ਹੋਣਾ ਪਵੇਗਾ। ਢਿੱਲੋਂ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ
कि क्यों नहीं सोनिया गांधी, राहुल गांधी जां प्रियंका गांधी अपना एक कैंडीडेट अनाउंस कर दे कि साडा कैंडीडेट सिद्धू आ जां चन्नी आ जां जाखड़ आ। देखो जी भाई जिहड़ी चीफ मिनिस्टर नूं प्रेजेंट करदे ना दूसरा, हुण आम आदमी पार्टी ने कहता कि जिहड़ा साडा चीफ मिनिस्टर दा कैंडीडेट आ उह भगवंत मान होएगा। जे फर्ज करो भगवंत मान इलैक्शन ही नहीं जितदा तां चीफ मिनिस्टर किद्दां बण जाएगा। इस करके जिहड़ा चीफ मिनिस्टर दी जिहड़ी डिसीजन आ उह तां अपने जदों उहनां ने MLA जित गए तो MLA की मर्जी ना बनना चाहिए। चलो साढ़े मुल्क दे विच ते बहुत कुछ हुंदा है, जिस तरह तुसीं कहा भी 6 महीने दे विच विच इलैक्शन लड़के भी तो चीफ मिनिस्टर बन सकता पे। गलत काम है बहुत, क्योंकि पहला मतलब MLA बनता फिर चीफ मिनिस्टर बनता। पहला MLA ना बने तो चीफ मिनिस्टर की बन जाऊगा। तो कांग्रेस मैं कहना इस वेले उन्हों का सही डिसीजन है कि जो अपना चीफ मिनिस्टर की नहीं करते। फर्ज करो हूँ जिस तरह चन्नी साहब है, चन्नी साहब का रौला पैंदा सीगा कि भाई इन्हू चीफ मिनिस्टर बनाओ, तो जिस तरह हूँ उन्होंने एलीगेशन लगे ईडी दे तो शायद उतो इलैक्शन ही ना जिते तो चीफ मिनिस्टर कितना बन जाएगा। इस करके ये जरूरी है, मतलब प्रोसीजर यो होना चाहिए कि पहला तुम MLA बनो, MLA बन के फिर तुम चीफ मिनिस्टर बनो। तो इस तरह हूँ जिस तरह सुखबीर सिंह बादल आ, उतो सुखबीर सिंह बादल भी हो सकता है इलैक्शन ना जिते, क्योंकि अगे वो इलैक्शन हार भी चुका अगे एक बारी। तो लेकिन एक दूसरी गल यह है कि इन्होंने कोल आम आदमी पार्टी के कोल जां अकाली दल के कोल होर कोई बंदा है नहीं। ओबियसली आ कि वो सुखबीर बादल तो बगैर होर तो उन्हें किसी बनने नहीं देना। तो आम आदमी पार्टी जिहड़ी आ, तो मेरा ख्याल है भगवंत मान जिहड़ा वो चीफ मिनिस्ट्री दे, मैं चलो किसी परसनली तो नहीं कहना चाहता पर उहदे कोल ना कोई एक्सपीरियंस है, ना उन्होंने कोई एडमिनिस्ट्रेशन का पता, ना ओहदे कोल कोई एजुकेशन है। चीफ मिनिस्टर बन के की करूगा? जिहड़े बंदे इहदे विच आम आदमी पार्टी दे विच सीगे केपेबल, उह तां सारे इहनां नूं छड्ड के चले गए। वा काफी काफी पढ़े लिखे बंदे इहनां दे कोल आए सी, इहनां दे कोल कोई रख ही नहीं होया। ते चीफ मिनिस्टर तां हुण दिल खुश करने नूं, जिस तरह अपने सिद्धू ने कहा सीगा भई इह अपना दिल खुश करने वाली गल है कि चीफ मिनिस्टर ज्यादा जिहड़ा मर्जी कर दे। उहनां नूं पता, आम आदमी पार्टी वालिआं नूं पक्का पता भई अगे इहनां कोल सारियां 20 सीटां सीगियां, तां अगे इहनां 10 वी नहीं मिलणियां, तां जिहड़ा मर्जी ना ला देण। ते कांग्रेस दा पता, कांग्रेस ने जितना है कि ते उह इस करके उहनां दे वास्ते इंपोर्टेंट आ कि किहदे वास्ते करनी। इहनां तां इह स्पैकुलेशन करदे आ, जिहड़ा मर्जी ना ला देण उहदा कोई बड़ा मतलब नहीं बणदा। ढिल्लों साहब जिहड़ी तुसीं विच गल कीती कि सुखबीर बादल भी हार सकदा, भगवंत मान भी हार सकदा, चन्नी भी हार सकदा, जाखड़ खड़ा नहीं, सिद्धू भी हार सकदा, लेकिन आपां भुलीए ना मायावती भी हरी सी, सॉरी ममता ममता बैनर्जी, ममता बैनर्जी भी हरी सी पश्चिम बंगाल चो, लेकिन मुख्यमंत्री इंडिया का कानून आ। सारे कहते ना नहीं, जो यूपी दे विच बनाया सी आदित्यनाथ, आदित्यनाथ का कोई ना भी नहीं, MLA भी नहीं, उत्थे दो डिप्टी चीफ मिनिस्टर बनाए भी MLA नहीं, बाहरों लिया के बनाए। ਇਸ ਕਰਕੇ ਇਲੈਕਸ਼ਨ ਤੋਂ ਬਾਅਦ ਡਿਸੀਜਨ ਹੋ ਜਾਏਗਾ। ਇਹਦਾ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ ਕਿ ਚੀਫ ਮਿਨਿਸਟਰ ਦਾ ਬਣਾਉਣਾ ਕਿ ਬਣਾਉਣਾ ਜਾਂ ਨਹੀਂ ਬਣਾਉਣਾ। ਲੇਕਿਨ ਮੈਂ ਤੁਹਾਨੂੰ ਦੱਸਦਾ ਮੇਰੀ ਪਰਸਨਲ ਪ੍ਰੈਫਰੈਂਸ ਇਹ ਹੈ, ਕਿਉਂਕਿ ਸਾਰੇ ਬਾਕੀ ਲੋਕ ਦੇਖ ਚੁੱਕੇ ਵਾ, ਇੱਕ ਸਿੱਧੂ ਦੇ ਇਤਿਹਾਸ ਹੈਗੀ ਹੈ ਜੋ ਆਪਣੇ ਆਪ ਤੇ ਕੰਟਰੋਲ ਰੱਖ ਸਕੇ ਤਾਂ ਸ਼ਾਇਦ ਪੰਜਾਬ ਦਾ ਕੁਛ ਕਰ ਦਊਗਾ, ਬਾਕੀ ਆਪਾਂ ਸਾਰੇ ਦੇਖ ਲਏ ਆ। ਚਲੋ ਢਿੱਲੋ ਸਾਹਿਬ ਤੁਹਾਡੀ, ਚਲੋ ਇਹ ਤੁਹਾਡੀ ਮਨ ਦੀ ਇੱਛਾ, ਮੈਂ ਚਾਹੁੰਦਾ ਤੁਹਾਡੀ ਮਨ ਦੀ ਇੱਛਾ, ਚਲੋ ਬਾਬੇ ਨੇ ਪੂਰੀ ਕਰਨੀ ਜਾਂ ਨਹੀਂ ਕਰਨੀ। ਆਪਾਂ ਨੂੰ ਕੋਈ ਬੋਲਾ ਪੋਲਿਟਿਕਸ ਦੇ ਵਿੱਚ, ਚਲੋ ਆਪਾਂ ਤੁਸੀਂ ਅਕਾਲੀ ਦਲ ਨਾਲ ਰਲਿਓ, ਮੈਂ ਕਾਂਗਰਸ ਨਾਲ ਜੁੜੇ ਹਾਂ ਕੋਈ, ਲੇਕਿਨ ਸਾਨੂੰ ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਅਸੀਂ ਤਾਂ ਬਾਹਰ ਆ ਗਏ ਹਾਂ, ਸਾਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ ਉੱਥੇ ਕੀ ਹੁੰਦਾ, ਲੇਕਿਨ ਅਸੀਂ ਪੰਜਾਬ ਦਾ ਭਲਾ ਸੋਚਦੇ ਹਾਂ, ਇਹੋ ਚਾਹੁੰਦੇ ਹਾਂ ਕਿ ਪੰਜਾਬ ਦਾ ਭਲਾ ਕਰਨ ਨੂੰ ਕੋਈ ਆਵੇ। ਤੇ ਬਾਦਲ ਫੈਮਲੀ ਨੂੰ ਤੁਸੀਂ ਦੇਖ ਚੁੱਕੇ ਹਾਂ, ਤੇ ਕੈਪਟਨ ਅਮਰਿੰਦਰ ਸਿੰਘ ਵੀ ਦੇਖ ਚੁੱਕੇ ਹਾਂ, ਤੇ ਆਹ ਜਿਹੜਾ ਕਹਿੰਦਾ ਸੀ ਹੁਣ ਮੈਂ ਤਾਂ ਮੰਜੇ ਪਾਉਂਦਾ ਆ ਤੇ ਆਹ ਬਣਦਾ ਆ, ਉਹ 10 ਕਰੋੜ ਰੁਪਇਆ ਇੱਕ ਰਿਸ਼ਤੇਦਾਰ ਕੋਲੋਂ ਨਿਕਲਿਆ, ਉਹ ਟੈਂਟ ਆਏ ਜਿੱਦਾਂ ਉਹ ਮਜੀਠੀਆ ਕਹਿੰਦਾ ਸੀਗਾ ਭਾਈ ਟੈਂਟ ਵਾਲਿਆਂ ਕੋਲੋਂ 10 ਕਰੋੜ ਤਾਂ ਨਿਕਲ ਨਹੀਂ ਸਕਦਾ, ਇਹ ਵੀ ਦੇਖਿਆ ਗਿਆ ਆ। ਇੱਕ ਬੰਦਾ ਰਹਿੰਦਾ ਉਹਦਾ ਦੇਖੋ ਕੀ ਬਣਦਾ। ਚਲੋ ਜਿਹੜਾ ਸਿੱਧੂ ਸਾਹਿਬ ਦੀ ਗੱਲ ਕਰਦੇ ਜਿਹੜਾ ਬੰਦਾ ਉਹਦੇ ਤੁਸੀਂ ਨੇਕਾਂ, ਚਲੋ ਮੈਂ ਢਿੱਲੋ ਸਾਹਿਬ ਤੁਹਾਡੇ ਤੇ ਨਹੀਂ ਕਿੰਤੂ ਪ੍ਰੰਤ ਗੱਲ, ਲੇਕਿਨ ਮੈਂ ਜਿਹੜੇ ਉਹਦੇ ਬਿਆਨ ਉਹਨਾਂ ਦੀ ਗੱਲ ਕਰਦਾ ਕਿ ਇੱਕ ਬੰਦਾ ਤੇ ਕਹਿੰਦਾ ਕਿ ਮੈਂ ਕਿਸੇ ਅਹੁਦੇ ਲਈ ਨਹੀਂ ਲੜਦਾ, ਮੈਂ ਸਿਰਫ ਪੰਜਾਬ ਦੇ ਭਵਿੱਖ ਲਈ ਲੜਦਾ। ਢਿੱਲੋ ਸਾਹਿਬ ਜੀ ਇੱਕ ਮਿੰਟ ਸੁਣਿਓ ਸੁਣਿਓ,
मैं पंजाब के भविख लिए लड़दा, पंजाब की नौजवानी लिए लड़दा, उन्होंने सुनहरे भविख लिए लड़दा। मैं कुर्सी की मैं कोई भुख नहीं, अगर उन्होंने कुर्सी की भुख नहीं तो कैप्टन अमरिंदर सिंह रौला पा के बैठा रहा, बीजेपी को छड्ड के आया कुर्सी की खातर, मुड़ के कैप्टन का रौला पा के बैठा रहा, जो चन्नी बने चन्नी का रौला पा के बह गया। अज जो उन्हें चेहरा नहीं अनाउंस किया तो अपनी हाईकमांड ने जो आप देखा जाए तो रौला पा के बैठा। चलो खैर आप अपनी परसन आ वो की करता की नहीं करता, क्योंकि अपने ना सरदार जसविंदर सिंह जी काला पा जुड़े ने। काले पा सब तो पहला तो लेट आने के तहत धन्यवाद के, क्योंकि जिंदगी बड़ी बिजी जी भरी थोड़ी, लेकिन फिर भी तुम समा कट के साथ जुड़े थोड़ा बहुत बहुत धन्यवाद। पंजाब की सियासत किस पासे करवट लेगी, की पंजाब की सियासत कैप्टन बीजेपी ते ढींसा धड़ा कोई अपना अहम रोल अदा कर सकेगा या नहीं? काले पा तुहाडी आवाज नहीं आ रही साडे कोल, उहनूं सैट जा करके दुआरे लो, जाती तुहाडी आवाज आउंदी। अगर तुसीं जदों दुआरे ज्वाइन करोगे तो सानू एक बार हैलो कह दो, सानू पता लग जूगा। बाड़ा साहब जिन्ने चिर काले पा की आवाज नहीं आउंदी उन्ने चिर तुसीं उस सवाल का जवाब दे दो। जवाब दो। हां जी बलिहार जी, मैं सारे दूर दरेडे सुन रही सिख संगत सिख चैनल नूं वाहिगुरु जी का खालसा वाहिगुरु जी की फतेह। ते वीर जी जेड़ी तुसी गल कीती आ कैप्टन दी ते जेड़ी अपनी बीजेपी पार्टी दी गल, मैं तो सवाल पूछिया भी ये किवें रहणगे, ये ता जिथे जिन्हू मर्जी पुछ लो, इंडिया दे पंजाब दे विच जवाक नूं पुछ लो, कैप्टन दा जिन्ना ना बनिया सी जिन्ना ਉਹ ਇਸ ਇਲੈਕਸ਼ਨ ਤੋਂ ਇਸ ਵਾਰੀ ਦੇ ਚੀਫ ਮਿਨਿਸਟਰੀ ਚੋਂ ਉਹ ਜ਼ੀਰੋ ਹੋ ਗਿਆ ਬੰਦਾ ਤੇ ਰਹਿੰਦਾ ਜ਼ੀਰੋ ਦੇ ਨਾਲ ਉਹਨੇ ਡਬਲ ਜ਼ੀਰੋ ਹੋਰ ਲਾ ਲੀਆਂ ਜਿਹੜਾ ਉਹ ਬੀਜੇਪੀ 'ਚ ਜਾ ਵੜਿਆ। ਬੀਜੇਪੀ ਨੂੰ ਨਾ ਕੈਪਟਨ ਨੂੰ ਕੋਈ ਵੀ ਕਾਮਯਾਬੀ ਨਹੀਂ ਮਿਲੂਗੀ, ਕਿਉਂ ਵੈਸੇ ਵੀ ਏਜ ਦੇ ਹਿਸਾਬ ਨਾਲ ਵੀ ਕੈਪਟਨ ਦਾ ਸਰਿਆ ਵਿਆ ਤੇ ਉੱਦਾਂ ਵੀ ਉਹਦਾ ਸਰ ਗਿਆ, ਇਹ ਬਿਲਕੁਲ ਜ਼ੀਰੋ ਆ ਜੀ। ਮੈਂ ਤੋਂ ਇਹ ਜਿਹਨੂੰ ਮਰਜ਼ੀ ਵੀ ਪੁੱਛ ਲਓ ਵਾਰਡ ਦੇ ਵਿੱਚ ਜਿਹਨੇ ਕਦੀ ਨਹੀਂ ਵੀ ਕੋਈ ਸਿਆਸਤ ਬਾਰੇ ਕਦੀ ਕੋਈ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਦੱਸ ਦੂਗਾ ਵੀ ਕੈਪਟਨ ਸਾਹਿਬ ਨੇ ਆਪਣੇ ਆਪ ਨੂੰ ਖੂਹ 'ਚ ਸਿੱਟ ਲਿਆ। ਸਭ ਤੋਂ ਚੰਗਾ ਤਰੀਕਾ ਉਹਦੇ ਲਈ ਇਹ ਸੀ ਕਿ ਚੁੱਪ ਕਰਕੇ ਬਹਿ ਜਾਂਦਾ, ਨਾਲੇ ਉਹਦਾ ਕੀਤਾ ਜ਼ਬਾਨ ਦੇ ਵਿੱਚੋਂ ਬਚਨ ਕੱਢਿਆ ਸੀ ਵੀ ਮੈਂ ਗਾਂਹ ਇਲੈਕਸ਼ਨ ਨਹੀਂ ਲੜਨੀ, ਤੇ ਨਾਲੇ ਤੇ ਉਹ ਵਾਅਦਾ ਪੂਰਾ ਕਰ ਦਿੰਦਾ। ਫੇਰ ਵੀ ਮਾੜਾ ਮੋਟਾ ਲੋਕਾਂ 'ਚ ਸਤਿਕਾਰ ਉਹਦਾ ਰਹਿ ਜਾਂਦਾ, ਕਿਉਂਕਿ ਉਹਦਾ ਸਤਿਕਾਰ ਤੇ ਉਦੋਂ ਹੀ ਜਾਂਦਾ ਲੱਗਾ ਜਦੋਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਜਿਹੜੇ ਉਹਨੇ ਲੋਕਾਂ ਨਾਲ ਵਾਅਦੇ ਕੀਤੇ ਤੇ ਉਹ ਵਾਅਦਿਆਂ ਤੋਂ ਮੁੱਕਰਿਆ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਬੀਜੇਪੀ ਨਾਲ ਰਲ ਗਿਆ, ਚਾਹੇ ਖੂਹ 'ਚ ਡਿੱਗ ਪਿਆ ਇੱਕ ਬਰੋਬਰ ਹੀ ਆ ਜੀ। ਮੈਂ ਧੰਨਵਾਦੀ ਹਾਂ ਤੁਹਾਡਾ ਕਿ ਜਿਸ ਤਰ੍ਹਾਂ ਚਲੋ ਠੀਕ ਆ ਤੁਸੀਂ ਇੱਕ ਵਧੀਆ ਗੱਲ ਕੀਤੀ ਕਿ ਚਾਹੇ ਉਹ ਬੀਜੇਪੀ ਨਾਲ ਰਲ ਪਿਆ ਚਾਹੇ ਖੂਹ 'ਚ ਡਿੱਗ ਗਿਆ, ਕਿਉਂਕਿ ਪੰਜਾਬੀਆਂ ਦੀ ਅਣਖ ਨੂੰ ਰੋੜ ਕੇ ਚਲੇ ਜਾਣਾ ਇਹ ਕੋਈ ਬਹਾਦਰੀ ਨਹੀਂ ਹੁੰਦੀ, ਇੱਕ ਮੈਂ ਕਹਾਂ ਬੁਜ਼ਦਲੀ ਹੁੰਦੀ ਜੇ ਉਹ 'ਚ ਕੋਈ ਨੁਕਸਾਨ ਨਹੀਂ ਹੋਵੇਗਾ। ਬਾੜਾ ਸਾਹਿਬ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਇਹਦਾ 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 ਮਤਲਬ ਰਾਮਾ ਜੀ ਰਾਮੇਵਾਲ ਜੀ ਇਹਦਾ ਮਤਲਬ ਇੱਕ ਮਿੰਟ ਜਿਹੜਾ 700 ਕਿਸਾਨ ਉੱਥੇ ਮਰਿਆ ਬਾਰਡਰਾਂ 'ਚ, ਇਹਦਾ ਮਤਲਬ ਉਹਨੂੰ ਕੋਈ ਦਰਦ ਨਹੀਂ, ਉਹ ਕੋਈ ਪੰਜਾਬੀ ਨਹੀਂ, ਇਹਦਾ ਮਤਲਬ ਕੁਰਸੀ ਦੇ ਪੋਤਾ ਨਾ ਕੇ ਇਹਨਾਂ ਨੂੰ ਪੰਜਾਬ ਦੇ ਕਿਸੇ ਬੰਦੇ ਦੇ ਨਾਲ ਇੱਕ ਬੰਦੇ ਨਾਲ ਵੀ ਲਗਾਓ ਨਹੀਂ ਹੈ, ਇਹਨਾਂ ਦੀ ਕੁਰਸੀ ਪਿਓ ਆ, ਕੁਰਸੀ ਇਹਨਾਂ ਦਾ ਧਰਮ ਆ, ਕੁਰਸੀ ਇਹਨਾਂ ਦੀ ਇੱਜ਼ਤ ਆ, ਕੁਰਸੀ ਇਹਨਾਂ ਦੀ ਅਮਾਨ ਆ, ਉਹਦੇ ਲਈ ਭਾਵੇਂ ਰੋਜ਼ ਖੂਹ 'ਚ ਡਿੱਗ ਪੈਣ ਭਾਵੇਂ ਰੋਜ਼ ਖੂਹ 'ਚੋਂ ਨਿਕਲੇ ਆਉਣ, ਇਹਨਾਂ ਨੂੰ ਕੋਈ ਸ਼ਰਮ ਨਹੀਂ ਹਜ਼ਾ ਨਹੀਂ ਹੈ। ਬਿਲਕੁਲ ਰਿਣੀ ਆ ਮੈਂ ਬੜਾ ਸਾਹਿਬ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਕਿ ਜਿਸ ਤਰ੍ਹਾਂ ਕਿਉਂਕਿ ਮੈਂ ਸਵਾਲ ਕਿਸਾਨਾਂ ਤੇ ਲਿਆਉਣ ਲੱਗਾ ਸੀ ਆਪਣੇ ਵਿੱਚ ਆਪਣੇ ਕਾਲੇ ਭਾਅ ਨੇ ਉਹਨਾਂ ਦੀ 750 ਬੰਦੇ ਦੀ ਜੋ ਸ਼ਹੀਦ ਸ਼ਹਾਦਤ ਦੀ ਗੱਲ ਕੀਤੀ, ਲੇਕਿਨ ਕਿਸਾਨਾਂ ਵੱਲੋਂ ਜੋ ਆਪਣੇ ਕੈਂਡੀਡੇਟ ਖੜੇ ਕੀਤੇ ਜਾ ਰਹੇ ਚਾਹੇ 117 ਦੇ 17 ਹਜੇ ਉਹਨੇ ਨਹੀਂ ਅਨਾਊਂਸ ਕੀਤੇ, ਲੇਕਿਨ ਉਹਨਾਂ ਦੀ ਆਪਣੀ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵੱਖਰਾ ਕਿਸਾਨ ਮੋਰਚਾ ਬਣਾ ਲਿਆ ਗਿਆ, ਜਿਨ੍ਹਾਂ ਨੇ ਇਲਜ਼ਾਮ ਲੈ ਕੇ ਬਲਵੀਰ ਸਿੰਘ ਰਾਜੇਵਾਲ ਅਤੇ ਉਹਨਾਂ ਦੇ ਨਾਲ ਦੇ ਸਾਥੀ ਆਪਣੇ ਜਿਹੜੇ ਕੈਂਡੀਡੇਟ ਖੜੇ ਕਰ ਰਹੇ ਜਾਂ ਤਾਂ ਅਕਾਲੀ ਦਲ ਸੋਰੀ ਕਾਂਗਰਸ ਵਿੱਚੋਂ ਨੇ ਜਾਂ ਆਮ ਆਦਮੀ ਪਾਰਟੀ ਵਿੱਚੋਂ ਨੇ, ਕੀ ਉਹ ਕੋਈ ਨਵਾਂ ਜ਼ੋਰ ਦਿਖਾਉਣਗੇ
ਪੰਜਾਬ ਦੀ ਧਰਤੀ ਤੇ ਜਿਹੜੀ ਕਿਸਾਨ ਮੋਰਚੇ ਵਾਲੇ ਜਾਂ ਨਹੀਂ ਬਾੜਾ ਸਾਹਿਬ? ਪਹਿਲਾਂ ਤੇ ਮੈਂ ਬਲਿਆਰ ਜੀ ਜਿਹੜੇ ਢਿੱਲੋਂ ਸਾਹਿਬ ਨੇ ਗੱਲ ਕੀਤੀ ਸੀ ਨਾ ਜੀ, ਮੈਂ ਉਹਨੂੰ ਜਿਹੜੀ ਨਾ ਮੈਂ ਕਰੈਕਸ਼ਨ ਕਰ ਰਿਹਾ ਤੇ ਨਾ ਮੈਂ ਰਿਪੀਟ ਕਰਕੇ ਉਹ ਕੋਈ ਸਾਡ ਲੈ ਰਿਹਾ ਹਾਂ। ਮੈਂ ਤੇ ਇਹ ਕਹਾਂਗਾ ਵੀ ਜਿੰਨੀ ਦੇਰ ਆਪਾਂ ਇਸ ਚੇਅਰ ਤੇ ਬੈਠ ਕੇ ਡਿਸਕਸ਼ਨ ਕਰਦੇ ਹਾਂ, ਆਪਾਂ ਕਿਸੇ ਪਾਰਟੀ ਨੂੰ ਮੈਂ ਨੀ, ਖਾਸ ਕਰਕੇ ਮੈਂ ਨੀ ਕਿਸੇ ਨੂੰ ਬਿਲੋਂਗ ਕਰ ਰਿਹਾ ਜੀ। ਓਕੇ, ਦੂਸਰੀ ਚੀਜ਼ ਇਹ ਆ, ਮੈਂ ਬਈ ਢਿੱਲੋਂ ਸਾਹਿਬ ਨੇ ਕਿਹਾ ਸੀ ਨਾ ਕਿ ਭਗਵੰਤ ਮਾਨ ਦੀ ਕੋਈ ਐਜੂਕੇਸ਼ਨ ਨਹੀਂ ਕੁਛ ਨਹੀਂ, ਪਰ ਲੇਕਿਨ ਮੈਂ ਇਹ ਕਹਾਂਗਾ ਕਿ 10 ਸਾਲ ਦੇ ਵਿੱਚ ਉਹਨੇ ਅੰਦਰ ਸੰਸਦ ਦੇ ਵਿੱਚ ਦੇਖਿਆ ਕੀ ਹੁੰਦਾ ਤੇ ਕਿੱਦਾਂ ਹੁੰਦੀ ਆ। ਦੂਸਰੇ ਪਾਸੇ ਇਹ ਦੇਖਿਆ ਜਾਵੇ ਇੰਡੀਆ ਦੇ ਵਿੱਚ ਵੀ ਅਤੇ ਪੰਜਾਬ ਦੇ ਵਿੱਚ ਵੀ ਜਿੰਨੇ ਆਪਣੇ ਕੈਂਡੀਡੇਟਸ ਉਮੀਦਵਾਰ ਨੇ ਉਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਕਿਹੜੀ ਸੀ ਐਜੂਕੇਸ਼ਨ ਵਾਲੀ, ਉਹ ਤਾਂ ਮੈਨੂੰ ਨਾਂ ਭਲਾ ਜਿਹਾ ਭੁੱਲ ਗਿਆ, ਉਹ ਮੈਟ੍ਰਿਕ ਪਾਸ ਵੀ ਨਹੀਂ ਸੀਗੀ ਜੀ। ਹਾਂਜੀ, ਉਹਨੂੰ ਐਜੂਕੇਸ਼ਨ ਦਾ ਬਣਾਇਆ ਸੀਗਾ। ਬਾਕੀ ਇਹ ਹੈ ਕਿ ਬਹੁਤ ਮਨਿਸਟਰਾਂ ਨੇ, ਜਿਸ ਤਰ੍ਹਾਂ ਮੈਂ ਇਹ ਮੋਦੀ ਦੀ ਵੀ ਗੱਲ ਕਰ ਲਈਏ, ਡਿਗਰੀ ਮਗਰੋਂ ਲਈ ਆ ਜੀ। ਜਿਸ ਤਰ੍ਹਾਂ ਸੋਨੀਆ ਦੀ ਗੱਲ ਕਰ ਲਈਏ, ਸੋਨੀਆ ਗਾਂਧੀ ਨੇ ਕਿਹਾ ਜੀ ਕਿ ਮੈਂ ਇੰਗਲਿਸ਼ ਦੀ ਇਹ ਆਕਸਫੋਰਡ ਯੂਨੀਵਰਸਿਟੀ ਤੋਂ ਮਤਲਬ ਇਹ ਡਿਗਰੀ ਕੀਤੀ ਹੋਇਆ, ਜਦੋਂ ਕਿ ਉੱਥੋਂ ਪਤਾ ਕੀਤਾ, ਜਿਹੜੇ ਮੈਨੂੰ ਉਸਦਾ ਵੀ ਨਾਂ ਭੁੱਲ ਗਿਆ, ਵਿਸਰ ਗਿਆ ਮਾਈਂਡ ਚੋਂ, ਕਿ ਉਸਨੇ ਕਿਹਾ ਸੀਗਾ ਕਿ ਵੀ ਮੈਂ ਪਤਾ ਕੀਤਾ, ਚੈਲੰਜ ਕਰਦਾ ਕਿ ਉੱਥੇ ਇਹਦਾ ਰਜਿਸਟਰ ਨਾਂ ਵੀ ਨਹੀਂ ਹੈਗਾ। ਸੋ ਮੇਰਾ ਕਹਿਣ ਦਾ ਮਤਲਬ ਕਿ ਵੀ ਇਹ ਜ਼ਰੂਰੀ ਚੀਜ਼ ਨਹੀਂ ਆ, ਚੀਜ਼ ਇਹ ਆ ਕਿ ਲੋਕਾਂ ਦੇ ਵਿੱਚ ਪ੍ਰਿਆ ਹੋਵੇ, ਲੋਕਾਂ ਦੇ ਵਿੱਚ ਮਨ ਪਸੰਦ ਹੋਵੇ, ਲੋਕਾਂ ਦੇ ਕੰਮ ਕਰਨ ਵਾਲਾ ਹੋਵੇ, ਕੋਈ ਐਜੂਕੇਸ਼ਨ ਦੇ ਨਾਲ ਤੋਲਣ ਦੀ ਲੋੜ ਉੱਥੇ ਨਹੀਂ ਹੈਗੀ। ਦੂਸਰੇ ਪਾਸੇ ਜਿਸ ਤਰ੍ਹਾਂ ਕਾਲੇ ਭਾ ਨੇ ਕਿਹਾ, ਪਿਛਲੀ ਵਾਰ ਵੀ ਕਿਹਾ ਸੀਗਾ ਕਿ ਵੀ ਜੋ ਕੈਪਟਨ ਹੋਣੀ ਆ ਉਹਨਾਂ ਨੇ ਆਪਣੀ ਜਿਹੜੀ ਛੱਪੀ ਹੈ ਨਾ ਜੀ, ਉਹ ਉਹਨਾਂ ਨੇ ਉਹ ਮਾਨ ਅੰਗਰ ਸਿਮਰਜੀਤ ਮਾਨ ਅੰਗਰ ਇਹ ਜ਼ੀਰੋ ਕਰ ਲਈ ਆ, ਹੀਰੋ ਤੋਂ ਜ਼ੀਰੋ ਕਰ ਲਈ ਆ, ਕਿਉਂਕਿ 4.5 ਸਾਲਾਂ ਦੇ ਵਿੱਚ ਉਹ ਆਪਣੇ ਬੇਟੇ ਨੂੰ ਆਪਣੇ ਪੁੱਤ ਨੂੰ ਹੀ ਬਚਾਉਂਦਾ ਰਹਿ ਗਿਆ ਜੀ। ਹਾਂਜੀ, ਸੋ ਮਤਲਬ ਜਿਹੜੀਆਂ ਇਹ ਚੀਜ਼ਾਂ ਆ, ਇਹ ਚੀਜ਼ਾਂ ਇਸ ਤਰ੍ਹਾਂ ਨਹੀਂ ਹੁੰਦੀਆਂ। ਬਾਕੀ ਜਿਹੜੀ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਦੇ ਵਿੱਚੋਂ ਉਹਨਾਂ ਨੇ ਜਿਹੜਾ ਲੜਨ ਦੀ ਇਲੈਕਸ਼ਨ ਕੀਤੀ ਆ ਗੱਲ, ਉਹਦੇ ਵਿੱਚੋਂ 22 ਜਥੇਬੰਦੀਆਂ ਜਿਹੜੀਆਂ ਨੇ ਉਹ ਇਲੈਕਸ਼ਨ ਲੜ ਰਹੀਆਂ ਨੇ ਅਤੇ 9 ਜਿਹੜੀਆਂ ਨੇ ਉਹ ਇਲੈਕਸ਼ਨ ਨਹੀਂ ਲੜ ਰਹੀਆਂ। 9 ਦੇ ਵਿੱਚੋਂ 3 ਇੱਦਾਂ ਦੀਆਂ ਵੀ ਹੈਗੀਆਂ ਨੇ ਪਾਰਟੀਆਂ, ਮਤਲਬ ਜਥੇਬੰਦੀਆਂ ਸੋਰੀ, ਉਹ ਕਹਿ ਰਹੀਆਂ ਨੇ ਕਿ ਵੀ ਜਿੱਥੇ ਪਾਰਟੀ ਇਹ ਜਿੱਥੋਂ ਇਲੈਕਸ਼ਨ ਲੜਨਗੇ ਅਸੀਂ ਉਹਨਾਂ ਦੇ ਉੱਥੇ ਜਾ ਕੇ ਵਿਰੋਧ ਵੀ ਕਰਾਂਗੇ। ਸੋ ਮੈਨੂੰ ਇਹ ਦੇਖਣ ਚ ਲੱਗਦਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਆਸ ਵਿੱਚ ਵੀ ਯੂਨਿਟੀ ਨਹੀਂ ਨਹੀਂ ਰਹੇਗੀ। ਬਿਲਕੁਲ ਬਿਲਕੁਲ, ਕਦੀ ਵੀ ਮੋਹਰੇ ਆਵੇ ਉਹਨਾਂ ਨੂੰ ਇਹ ਦੇਖਣ ਚ ਦਿਸ ਪੈਣਾ ਕਿ ਬਈ ਇਹਨਾਂ ਦੀ ਆਪਸ ਵਿੱਚ ਯੂਨਿਟੀ ਹੈ ਨਹੀਂ, ਅੱਗੇ ਨੂੰ ਕੋਈ ਸੰਘਰਸ਼ ਕਿਸੇ ਚੀਜ਼ ਤੇ ਲੜਿਆ ਨਹੀਂ ਜਾ ਸਕਦਾ, ਕਿਉਂਕਿ ਬੀਜੇਪੀ ਦੇ ਜੋ ਇਹਨਾਂ ਦੇ ਆਪਣਾ ਗੱਠਜੋੜ ਦੇ ਨਾਲ ਇਹਨਾਂ ਨੇ ਆਉਣਾ ਆ, ਉਸਦੇ ਵਿੱਚੋਂ ਜਿੱਥੇ ਇਹਨਾਂ ਨੂੰ ਕੁਛ ਕੁ 20 ਸੀਟਾਂ ਹੁੰਦੀਆਂ ਸੀਗੀਆਂ ਇਹ ਪੰਜਾਬ ਦੇ ਵਿੱਚੋਂ ਬੀਜੇਪੀ ਨੂੰ, ਹੁਣ ਉਹਨਾਂ ਵਿੱਚੋਂ ਚਲੋ ਮੈਂ ਨੀ ਕਹਿੰਦਾ ਕਿ ਵੀ ਜਿਸ ਤਰ੍ਹਾਂ ਪਹਿਲਾਂ ਕਾਲੇ ਭਾ ਨੇ ਕਿਹਾ ਕੈਪਟਨ ਉਹਨਾਂ ਨੂੰ ਤੇ ਬੀਜੇਪੀ ਨੂੰ ਬਹੁਤਿਆਂ ਨੇ ਮੂੰਹ ਨਹੀਂ ਲਾਣਾ, ਜਿਹੜੇ ਕਾਂਗਰਸ ਦੇ ਵਿੱਚੋਂ ਟੁੱਟ ਕੇ ਉੱਧਰ ਗਏ ਨੇ ਸੀਟਾਂ ਤੇ ਉਹਨਾਂ ਨੇ ਲੜਾਣੇ ਨੇ, ਕਿਉਂਕਿ ਇਸ ਟਾਈਮ ਦੇ ਵਿੱਚ ਜੋ ਮੈਂ ਇਹ ਦੇਖ ਰਿਹਾ ਜਾਂ ਪੜ੍ਹਿਆ, ਕੈਂਡੀਡੇਟ ਕਿਸੇ ਕੋਲ ਵੀ ਪੂਰੇ ਨਹੀਂ ਹੈਗੇ, ਜਿਹਨੂੰ ਦੇਖਦੇ ਉਹਨੂੰ ਖੜਾ ਕਰ ਰਹੇ ਆ, ਹਲੇ ਕਿਸੇ ਨੂੰ ਵੀ ਪੂਰੇ ਨਹੀਂ ਐਲਾਨੇ। ਹਾਂਜੀ, ਉਸਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿਸਾਨਾਂ ਦਾ ਆ, ਕਿਸਾਨਾਂ ਨੇ ਮੈਂ ਇਹ ਦੇਖਣ ਚ ਆ ਰਿਹਾ ਆ ਕਿ ਇਹਨਾਂ ਨੇ ਆਪਣਾ ਜਿਹੜਾ ਇਮੇਜ ਆ ਨਾ ਜੀ, ਉਹ ਇਹਨਾਂ ਨੇ ਲੋਕਾਂ ਦੇ ਵਿੱਚ ਖਰਾਬ ਕਰ ਲੈਣਾ ਜੀ। ਪਰ ਲੇਕਿਨ ਜਿਹੜਾ ਰਾਜੇਵਾ ਬਲਵੀਰ ਸਿੰਘ ਹੋਣਾ ਤੇ ਵੀ ਤੋਹਮਤਾਂ ਲਾਉਂਦੇ ਨੇ, ਕਿਉਂਕਿ ਇੱਕ ਟਾਈਮ ਦੇ ਵਿੱਚ ਬਲਵੀਰ ਸਿੰਘ ਹੋਣੀ ਮਤਲਬ ਉੱਥੇ ਜਦੋਂ ਉਹਨਾਂ ਦੇ ਨਾਲ ਮੀਟਿੰਗ ਹੁੰਦੀ ਸੀ ਗਵਰਨਮੈਂਟ ਨਾਲ ਸਰਕਾਰ ਨਾਲ, ਉਦੋਂ ਇਹ ਮਿਡਲ ਚ ਬੈਠ ਕੇ ਸਾਰੇ ਜਥੇਬੰਦੀਆਂ ਇਹਨੂੰ ਰਿੰਗ ਲੀਡਰ ਮੰਨਦੇ ਸੀ ਤੇ ਇਹ ਗੱਲ ਕਰਦਾ ਸੀ ਤੇ ਸਾਰੇ ਇਹਦੀ ਜਿਹੜੀ ਉਸ ਟਾਈਮ ਦਾ ਇਹਦਾ ਇਮੇਜ ਸੀਗਾ ਲੋਕਾਂ ਦੀਆਂ ਨਿਗਾਹ ਚ ਅਤੇ ਜਥੇਬੰਦੀਆਂ ਦੇ ਵਿੱਚ ਉਹ ਬਹੁਤ ਵੱਡਾ ਸੀਗਾ। ਪਰ ਮੇਰਾ ਖਿਆਲ ਕਿ ਬਲਵੀਰ ਸਿੰਘ ਉਹਨਾਂ ਨੇ ਵੀ ਆਪਣਾ ਇਮੇਜ ਜੇ ਨਾ ਵਿਨ ਕੀਤਾ ਨਾ ਤਾਂ ਉਹ ਵੀ ਉਹਨਾਂ ਨੇ ਵੀ ਆਪਣਾ ਇਮੇਜ ਜਿਹੜਾ ਉਹ ਖਰਾਬ ਹੋ ਜਾਣਾ ਜੀ। ਬੁਲਿਆ ਜੀ, ਬਾੜਾ ਸਾਹਿਬ, ਜਿਹੜੀ ਇਮੇਜ ਖਰਾਬ ਹੋਣ ਦੀ ਗੱਲ ਆ, ਕਿਸਾਨ ਜਥੇਬੰਦੀਆਂ ਨੇ ਇਹ 'ਚ ਕੋਈ ਦੋ ਸ਼ੱਕ ਨਹੀਂ, ਦੋ ਰਾਵਾਂ ਨਹੀਂ ਕਿ ਉਹਨਾਂ ਨੇ ਇੱਕ ਸਾਲ ਸੰਘਰਸ਼ ਚਲਾਇਆ, ਸ਼ਾਂਤਮਈ ਚਲਾਇਆ, ਹਰ ਇੱਕ ਪੱਖੋਂ ਉਹਨਾਂ ਨੇ ਉਹਨੂੰ ਪੂਰਾ ਉਤਾਰਿਆ। ਲੇਕਿਨ ਉਦੋਂ ਪਿੱਛੋਂ ਜਿਹੜਾ ਰੌਲਾ ਗਧੌਲਾ ਪਿਆ, ਚਡੂਨੀ ਨੇ ਆਪਣਾ, ਰਾਜੇਵਾਲ ਨੇ ਆਪਣਾ, ਜੋ ਬਾਕੀ ਜਥੇਬੰਦੀ ਆਪੋ ਆਪਣਾ, ਡੱਲੇਵਾਲ ਨੇ ਆਪਣਾ, ਉਹਨਾਂ ਨੇ ਆਪਣੀ ਜਿਹੜੀ ਸ਼ਾਖ ਆ ਉਹ ਡਾਊਨ ਹੀ ਨਹੀਂ ਕੀਤੀ, ਬਹੁਤ ਥੱਲੇ ਲੈ ਆਉਂਦੀ। ਲੇਕਿਨ ਚਲੋ, ਇਹ ਉਹਨਾਂ ਦੀ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਦੇ ਲੋਕ ਉਹਨਾਂ ਨੂੰ ਕਿੰਨਾ ਪਿਆਰ ਕਰਦੇ, ਪੰਜਾਬ ਦੇ ਲੋਕ ਉਹਨਾਂ ਨੂੰ ਕਿੰਨਾ ਕੁ ਕਰਦੇ। ਲੇਕਿਨ ਮੈਂ ਇਦੋਂ ਪਹਿਲਾਂ ਢਿੱਲੋਂ ਸਾਹਿਬ ਵੱਲ ਜਾਵਾਂ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ
चाहे अकाली दल होवे चाहे कांग्रेस, क्योंकि दो मेन पार्टियां ने पंजाब दियां। अगर वो अपना वोट बैंक जिहड़ी उन्हां पार्टियां चो वोट बैंक अपना होल्ड कर गई ओदी सरकार बनेगी, ये अवच आ, क्योंकि जिहड़ी पार्टी ने वोट बैंक होल्ड कर लिया ओदे एमएलए अवच चितने आ, क्योंकि दोनों पार्टियां पहलां दिन तो मजबूत है ते आने वाले समय च मजबूत रहणगियां जां नहीं रहणगियां ये हुण समां दसेगा। ढिल्लों साहब तुहाडे कोलों जानना चाहांगा खासकर दुआबे की सियासत बारे। दुआबे दे विच सिरकड़ आगू ने राणा गुरजीत सिंह जिन्हां ने अपना मुंडा सुल्तानपुर लोधी तो आजाद खड़ा किया, एक कांग्रेसी आगू जिहड़ा कांग्रेसी आगू आप कपूरथले तो इलैक्शन लड़ रहा अपने मुंडे की इलैक्शन ते जाके प्रचार कर रहा कि अगर कांग्रेस का कैंडीडेट नवजोत चीमा इनू जितने की गल ही नहीं करता, वह कहना नवजोत चीमे ने भी हारना जे मेरा मुंडा नहीं भी जितूगा, अगर चीमे नालों एक भी वोट घट लै गया मैं सियासत छड्ड दूं। यह जिहड़ी गुंझलदार स्थिति बनी हुई है इहदे बारे की कहना चाहुंदे हो? इहदे बारे जी देखो इहदा कांग्रेस पार्टी नूं अपनी डिसिपलिन लैणा पैदा करना चाहीदा, जो कुछ हो रहा गुरजीत सिंह राणा सुखपाल सिंह खहरा चीमा दे विचकार जिहड़ा उह पार्टी लई कोई बहुता चंगा नहीं हैगा। मेरा ख्याल है कि कल नूं परसों मेरा ख्याल राहुल गांधी पंजाब आ रहा है, शायद वो इहदे बारे कुछ करे, लेकिन यह बहुत जरूरी है कि इहनूं ठीक किया जाए। जो कुछ भी कर रहे हो कांग्रेस पार्टी दा अपना आप ही नुकसान कर रहे हो, वह गल बहुत ही ठीक नहीं हैगी। बाकी जो तुसीं कैप्टन अमरिंदर सिंह की पार्टी की गल करते सीगे, देख लो कैप्टन अमरिंदर सिंह की इन्नी एज सी उहदे कोल लोग डरदे सी, उहदे कोल कांग्रेस दे एम एल ए भी डरदे सी, लेकिन उहदे नाल एक भी एम एल ए नहीं गया। एक एम एल ए राणा सोढी गया, वह भी इहदी पार्टी च नहीं गया, वह बीजेपी च गया। तो ये देख लो कि कोई भी एक एम एल ए भी नहीं गया, ये क्योंकि इन्हें लोगों के नाल धोखा दिता। कांग्रेस पार्टी भी सिर सर सू भी पता तो सू भी पता कि कांग्रेस पार्टी के नाँ से जीती सी, लेकिन इन्हें लोगों के नाल विश्वासघात किया, इन्हें कांग्रेस पार्टी ने विश्वासघात किया, साढ़े नाल विश्वास किया, इस करके रब देखता इन्हें थले तो थले ही जाना है। तो बाकी जो दुआबे वाली गल तुसीं कीती आ वो मैं जरूर कहना कि वह कांग्रेस की वरीड हैगे आ, तो यह कांग्रेस पार्टी ने जरूरी छेती तो छेती नजिठना चाहिए, क्योंकि ढिल्लों साहब जिहड़ी तुसीं गल करदे मैं दुआबे की गल इस करके करदा कि आपां तकरीबन जिहड़े चार जने बैठे हाँ आपां चारे जने दुआबीए हाँ, सो इस करके आपां नूं दुआबे की स्थिति हाँ जी दुआबे की स्थिति बारे ज़्यादा पता। एक बने तक राणा गुरजीत खैरे नाल पंगा लै रहा कि मेरे को इहो जिहा चिट्ठी पई आ अगर मैं हाईकमान नूं दे देवां तो हाईकमान इहनूं पार्टी चो भी कढ सकदी, सीट भी इहदी वापस लै सकदी। अपने रामेवाल साहब उत्थे आ जांदा कि इन्हां लोकां दी किन्नी कु मेंटैलिटी आ, ये देखो मिनिस्टर बन जाणगे ते की लोकां दा भला करनगे, हालांकि साढ़े बड़े चंगे दोस्त आ सारे, राणा गुरजीत मैनूं चंगी तरह जाणदा, अवतार अहम जी चंगी तरह जाणदा, लेकिन असीं इन्हां दे नाल जिस तरह इन्हां दी बोला चाली आ भाषा परतदे असीं ऐं करदे असीं ऐं कर देंगे, तो इन्हीं लोकां नूं की इन्हीं सेध देनी आ। दुध धोते सारे पता ही किन्ने के है, लेकिन कोई बोलन चलन का भी अपने आप न होना चाहिए, इन्ना बंद बिग हेडड नहीं कदम भी होना चाहिए किसी बंद दूसरे बंद बंद ही ना समझो, ये जिन्ना भी बंदा ज्यादा उपर हूँ तुम इन्होंने मुल्क देखो जिनी भी थोड़ी पदवी वी आना तो ज्यादा ख्याल रखना कहीं पैदा किस तरह बोलते हो, तो चाहे किसी भी पार्टी से ला लो तो पता नहीं लगता पे अभी बन गए हैं। हाँ जी चलो ढिल्लों साहब ढिल्लों साहब थोड़े दुआरे आवाना काले पाते को जानना चाहता क्योंकि सुल्तानपुर लोधी थोड़े नाल ही पैंदा ਜੇ ਮੈਂ ਕਹਾਂ ਬੰਦੇ ਨਾਲ ਬੰਦਾ ਸਾਡੀ ਇਹਦੇ ਅੱਜ ਢਿੱਲੋਂ ਸਾਹਿਬ ਇੱਕ ਮਿੰਟ ਜੀ ਇੱਕ ਮਿੰਟ ਤੇ ਕਾਲੇ ਭਾ ਕਿਉਂਕਿ ਜਿਸ ਤਰ੍ਹਾਂ ਮੈਂ ਢਿੱਲੋਂ ਸਾਹਿਬ ਨੂੰ ਵੀ ਪੁੱਛਿਆ ਸੀਗਾ ਕਈ ਵਾਰੀ ਆਪਣੀ ਪਾਰਟੀ ਦੇ ਲਈ ਆਪਣੀ ਪਾਰਟੀ ਦੇ ਵਿਰੁੱਧ ਬੋਲਣਾ ਵੀ ਔਖਾ ਜਾਂਦਾ, ਲੇਕਿਨ ਦੁਆਬੇ ਦੇ ਵਿੱਚ ਜੋ ਸਥਿਤੀ ਬਣੀ ਹੋਈ ਆ ਜੇ ਫਗਵਾੜੇ ਦੀ ਗੱਲ ਕਰੀਏ ਇਹਨਾਂ ਦਾ ਤਿੰਨ ਵਾਰੀ ਵਿਧਾਇਕ ਜਗਿੰਦਰ ਮਾਨ ਇੱਕ ਵਾਰੀ ਕੈਬਨਿਟ ਮੰਤਰੀ ਬਣਿਆ ਉਹ ਛੱਡ ਕੇ ਚੱਲ ਗਿਆ ਕਾਂਗਰਸ ਪਾਰਟੀ ਨੂੰ ਜਿਹਨੇ ਆਮ ਆਦਮੀ ਪਾਰਟੀ ਵੱਲੋਂ ਫਗਵਾੜੇ ਤੋਂ ਇਲੈਕਸ਼ਨ ਲੜਨੀ ਜੇ
जे आपां गल करिए अमिंदर सिंह केपी की एक धड़ल्लेदार लीडर से, उहदा पिओ दर्शन सिंह केपी धड़ल्लेदार लीडर से, इह कोई दो रामा नहीं, लेकिन उहनूं बेचारे नूं अखों परोखे कर दिता, उहदे उह वी हजे पर मार रहा। जे आपां गल करिए दुआबे दे होर अनेक लीडर ने जिन्हां नूं अखों परोखे कर दिता गया, लेकिन उहनूं भी लोकी बर्दाश्त कर लैणगे क्योंकि लोकी कह दिंदे आ कि चलो इहनूं पार्टी की टिकट नहीं मिली, असीं तां पार्टी नाल खड़े। लेकिन जदों पार्टी घर का भेती घरदिया ढाण लग जाए, एक बने तो राणा गुरजीत कहता मैं खैरे नूं बंदा बना के हटना, दूजे बने अपनी पार्टी के विरुद्ध अपने मुंडे नूं आजाद खड़ा करके कहता जी मेरा मुंडा जी हार गया मैं सियासत छड्ड दूं। इहदे की मैंने लोकी इहदे बारे की सोचण कि सुल्तानपुर लोधी तो लोकी कांग्रेस सपोर्ट कर जां कपूरथले लई कांग्रेस नूं सपोर्ट कर। देखो बलिहार जी, राणा जिहड़ा हैगा ना, जदों बंदा हंकारिया जांदा, हाँ जी, जदों बंदा प्राउडी हो जांदा आपदी पार्टी तों बागी हो जांदा, इह सारियां गल्लां प्राउड दियां आ, इह सारियां गल्लां हंकार दियां ने। जे बिल्कुल अगे कांग्रेस पार्टी जां अकाली पार्टी पहलों लोकां दे विच इन्ना लालच, चलो मिनिस्टर पहलों तो खांदे आए आ बलिहार जी, तुहानूं वी पता मैनूं वी पता, बिल्कुल बिल्कुल, पर हुण तां मिनिस्टरां ने क्योंकि वह कहिंदे भी जेती पैसे ना होना, पैसे ना जित के असीं कुर्सी थियाउणी है, फिर सानू पबलिक दे काम करन दी की लोड़ है, पैसा जिन्ना भी वड होया उन्ना वड लो, किसी भी धंधे चों वड हुंदा, क्योंकि देखो तुसीं आपां अगे भी बलिहार जी प्रोग्राम करदे हुंने आ, तहसीलां दा ठेका चढ़दा है, थाणियां दा ठेका चढ़दा है, जो मर्जी करी जाओ, मंत्री नूं पैसे चाहीदे आ, इह भावें जिन्ने मर्जी दुध धोते बणन, पता किहनूं नूं, बच्चे बच्चे नूं पता, उत्थे ईवन पंजाब दे विच मर्डर दा वी केस हो जाए, MLA दे हुक्म तों बिना परचा दर्ज नहीं होना, जां फिर परचा दर्ज उदों होऊगा जदों लोकी सड़कां दे उत्ते धरनिआं दे उत्ते आण के बैठ जांदे, उदों परचे दर्ज हुंदे आ। ਇਹ ਸਾਡੇ ਪੰਜਾਬ ਦੀ ਬੜੀ ਮਾੜੀ ਕਿਸਮਤ ਹੈ, ਕਿਉਂਕਿ ਸਾਡੇ ਲੋਕਾਂ ਦੀਆਂ ਗਲਤੀਆਂ ਅਸੀਂ ਇਹਨਾਂ ਨੂੰ ਪਰਖਦੇ ਨਹੀਂ, ਤੇ ਇਹ ਤਾਂ ਹੁਣ ਅੱਗੇ ਤਾਂ ਇਹ ਅੰਦਰੋਂ ਅੰਦਰੀ ਲੜਦੇ ਹੁੰਦੇ ਸੀ ਲੀਡਰ, ਹੁਣ ਤਾਂ ਇਹ ਮੈਕਾਂ ਦੇ ਉੱਤੇ ਬੋਲੀ। ਦੇਖੋ ਤੁਸੀਂ ਵੀ ਰਾਣੇ ਜੀ ਦੀ ਭਾਸ਼ਣ ਸੁਣਿਆ ਹੋਣਾ, ਮੈਂ ਵੀ ਸੁਣਿਆ, ਤੇ ਇਹਨਾਂ ਦੇ ਭਾਸ਼ਣ ਸੁਣੋ ਤੇ ਇਹਨਾਂ ਦੀ ਬੋਲੀ ਚੋਂ ਬਦਮਾਸ਼ੀ ਝਲਕਦੀ ਹੈ ਕਿ ਮੈਂ ਐਂ ਕਰ ਦੂੰ, ਪੁੱਤ ਤੈਨੂੰ ਨਹੀਂ ਜਿੱਤਣ ਦਿੰਦਾ, ਮੈਨੂੰ ਭਾਵੇਂ ਜੋ ਮਰਜ਼ੀ ਕਰਨਾ ਪੈ ਜਾਏ, ਮਰਜ਼ੀ ਕੀ ਤੁਸੀਂ ਕਰ ਸਕਦੇ, ਪੈਸਾ ਹੀ ਵੰਡ ਸਕਦੇ ਆ, ਚੀਮੇ ਨੂੰ ਵੱਧ ਪੈਸਾ ਵੰਡ ਦਿਓਗੇ ਜਿੱਤ ਜਾਓਗੇ, ਲੋਕੀ ਜਿਹੜੇ ਪੈਸੇ ਤੇ ਵਿਕਣ ਵਾਲੇ ਉਹ ਵਿਕ ਜਾਣਗੇ, ਪਰ ਇਹਦੇ ਉਲਟ ਵੀ ਹੋ ਸਕਦਾ, ਲੋਕੀ ਕਾਂਗਰਸ ਨੂੰ ਵੀ ਨਫ਼ਰਤ ਕਰਨ ਤੇ ਇਹਨਾਂ ਨੂੰ ਵੀ ਨਫ਼ਰਤ ਕਰਕੇ, ਹੋ ਸਕਦਾ ਉੱਥੇ ਆਮ ਪਾਰਟੀ ਬੰਦੇ ਦਾ ਜਿਹੜਾ ਹੈਗਾ ਉਹ ਖੜਾ ਉਹਦਾ ਸੂਤ ਲੱਗ ਜਾਏ। ਮਤਲਬ ਕਿ ਜਿਹੜੀ ਜਿਹੜੀ ਇਹਨਾਂ ਦੀ ਭਾਸ਼ਾ ਹੈ, ਜਿੱਦਾਂ ਮੇਰੇ ਵੀਰ ਢਿੱਲੋਂ ਸਾਹਿਬ ਨੇ ਕਿਹਾ, ਭਾਸ਼ਾ ਹੀ ਇਹਨਾਂ ਦੀ ਦੇ ਵਿੱਚ ਬਦਮਾਸ਼ੀ ਰੜਕਦੀ, ਜਿਹੜੇ ਪਹਿਲੋਂ ਅਜੇ ਬਣੇ ਵੀ ਕੁਛ ਨਹੀਂ, ਹੁਣ ਹੀ ਲੋਕਾਂ ਨੂੰ ਅੱਖਾਂ ਦਿਖਾ ਰਹੇ ਆ, ਤੇ ਜਦੋਂ ਇਹ ਬਣ ਗਏ ਉਦੋਂ ਕੀ ਕਰਨਗੇ, ਤੇ ਆਪਦੇ ਹੀ ਬੰਦੇ ਨੂੰ ਕੁੱਟ ਰਹੇ ਆ, ਕਿਸੇ ਹੋਰ ਨੂੰ ਨਹੀਂ, ਆਪਦੀ ਪਾਰਟੀ ਦੇ ਬੰਦੇ ਨੂੰ, ਨਾ ਉਹਨੂੰ ਸੋਨੀਆ ਦਾ ਡਰ, ਨਾ ਉਹਨੂੰ ਰਾਹੁਲ ਦਾ ਡਰ, ਫਿਰ ਇਹਨਾਂ ਨੂੰ ਪਾਰਟੀ ਇਹਨਾਂ ਦੀ ਕੰਟਰੋਲ ਕੌਣ ਕਰਦੀ, ਇਹਨਾਂ ਨੂੰ ਡਰ ਕਿਹਦਾ ਹੈ। ਲੇਕਿਨ ਇਹ ਬਹੁਤ ਬੈਡ ਆ ਰਾਮੇਵਾਲ ਸਾਹਿਬ, ਇਹ ਗੱਲਾਂ ਚੰਗੀਆਂ ਨਹੀਂ ਹੈ। ਜਿਹੜਾ ਬੰਦਾ ਆਪਣੀ ਪਾਰਟੀ ਦੇ ਬਾਗੀ ਹੁੰਦਾ, ਕੋਈ ਵੀ ਉਹ ਬੰਦਾ ਆਪਣੇ ਆਪ ਨੂੰ ਇੰਨਾ ਸਿਆਣਾ ਨਾ ਸਮਝੇ। ਕਾਲੇ ਭਾ ਇੱਕ ਮਿੰਟ ਜੀ, ਇੱਕ ਮਿੰਟ, ਜੇ ਜੇ ਬਾਗੀ ਹੋਣ ਦੀ ਗੱਲ ਦੇਖਿਆ ਜਾਵੇ, ਅੱਜ 74-75 ਸਾਲਾਂ ਦੇ ਵਿੱਚ ਅਗਰ ਕੋਈ ਪਾਰਟੀ ਦੇ ਵਿੱਚ ਕੋਈ ਪਾਰਟੀ ਦੇ ਵਿਰੁੱਧ ਬਾਗੀ ਹੁੰਦਾ, ਤੇ ਉਹ ਪਾਰਟੀ ਦਾ ਪ੍ਰਧਾਨ ਉਹਦੇ ਵਿਰੁੱਧ ਬਿਆਨ ਦਿੰਦਾ, ਉਹਦੇ ਵਿਰੁੱਧ ਕੋਈ ਕਾਰਵਾਈ ਕਰਦਾ। ਲੇਕਿਨ ਇਹਨਾਂ ਦੀ ਪਾਰਟੀ ਦਾ ਪ੍ਰਧਾਨ ਚੀਮੇ ਦੇ ਹੱਕ ਜਾਣ ਕੇ ਪ੍ਰਚਾਰ ਕਰਕੇ ਗਿਆ, ਲੇਕਿਨ ਜਦੋਂ ਆਹ ਰੌਲਾ ਪਿਆ, ਹਜੇ ਤੱਕ ਉਹਦਾ ਇੱਕ ਬਿਆਨ ਨਹੀਂ ਆਇਆ ਸਿੱਧੂ ਦਾ। ਸਿੱਧੂ ਦੀ ਬਲਿਹਾਰ ਜੀ, ਸਿੱਧੂ ਦੀ ਇਹ ਹੀ ਕਮਜ਼ੋਰੀ ਹੈ, ਸਿੱਧੂ ਇਹ ਸਾਰੇ ਸੈਂਟਰ ਸਰਕਾਰ ਤੋਂ ਸਾਰੇ ਡਰਦੇ ਆ, 4.5 ਸਾਲ ED ਦੇ ਡਰ ਤੋਂ ਹੀ ਸਿੱਧੂ ਸਾਹਿਬ ਨਹੀਂ ਬੋਲੇ, ਕਿਉਂਕਿ ਜਿੰਨੇ ਵੀ ਵਿਧਾਇਕਾਂ ਨੇ ਬਗਾਵਤ ਕੀਤੀ, ਕੈਪਟਨ ਨਾਲ ਇਕੱਲਾ ਕਸੂਰਵਾਰ ਕੈਪਟਨ ਨਹੀਂ ਹੈ, ਇਹ ਸਾਰੇ ਹੀ ਇੱਕ ਸੂਰਵਾਰ ਆ, 4.5 ਸਾਲ ਰਹਿੰਦੇ, ਜਦੋਂ ਮੁੱਕ ਗਏ 5 ਮਹੀਨੇ ਰਹਿੰਦੇ ਸੀ ਉਦੋਂ ਰੌਲਾ ਪਾ ਕੇ ਬਹਿ ਗਏ, ਪਹਿਲੋਂ ਕਿਉਂ ਨਹੀਂ ਡੇ 1 ਤੋਂ ਰੌਲਾ ਪਾਇਆ, ਤਾਂ ਫਿਰ ਆਪਾਂ ਰੋਜ਼ ਹੁਣ ਕਹਿੰਦੇ ਤਾਂ ਹੈਗੇ ਹੀ ਆ, ਇਹਨਾਂ ਦੇ ਵਿੱਚੋਂ ਸਾਧ ਕਿਹੜਾ, ਕੋਈ ਵੀ ਨਹੀਂ,
ਜੇ ਰਾਣਾ ਗੁਰਜੀਤ ਬਗਾਵਤ ਕਰ ਰਿਹਾ ਉਹਦਾ ਉਹਨੂੰ ਟਿਕਟ ਮਿਲੀ ਆ ਉੱਥੇ ਆਪਦਾ ਜਾਣ ਕੇ ਧੱਕੇ ਨਾਲ ਮੁੰਡਾ ਖੜਾ ਕਰ ਰਿਹਾ ਤੇ ਪ੍ਰਧਾਨ ਕਾਹਦੇ ਕੰਮ ਦਾ ਹੁੰਦਾ ਉਹਦਾ ਫਰਜ਼ ਨਹੀਂ ਬਣਦਾ ਸਟੈਂਡ ਲਵੇ ਜੇ ਉਹ ਨਹੀਂ ਸਟੈਂਡ ਲੈ ਰਿਹਾ ਤੇ ਉੱਤੋਂ ਇਹ ਰਾਹੁਲ ਹੁਣੀ ਸਟੈਂਡ ਲੈਣ ਜਿਹੜੇ ਆਪਣੇ ਆਪ ਨੂੰ ਪਿਓ ਮੰਨਦੇ ਪਾਰਟੀ ਦਾ ਇਹ ਉਹਨੂੰ ਕੱਢ ਕੇ ਪਰੇ ਮਾਰ ਢਿੱਲੋਂ ਸਾਹਿਬ ਕਿਸੇ ਨੂੰ ਹੋਰ ਨੂੰ ਟਿਕਟ ਦੇ ਦੇਣ ਦੇਖੋ ਮੈਂ ਬਿਲਕੁਲ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਗੁਰਜੀਤ ਸਿੰਘ ਰਾਣਾ ਦਾ ਪਰਸਨਲ ਮੇਰੇ ਨਾਲ ਵਾਕਫੀਤ ਹੈ ਲੇਕਿਨ ਜੋ ਕੁਛ ਉਹ ਕਰ ਰਿਹਾ ਬਹੁਤ ਗਲਤ ਕਰ ਰਿਹਾ ਉਹਦੇ ਵਾਸਤੇ ਪਾਰਟੀ ਨੂੰ ਕੁਛ ਕਰਨਾ ਚਾਹੀਦਾ ਬਾਕੀ ਜੋ ਤੁਸੀਂ ਕੈਪਟਨ ਸਾਹਿਬ ਦਾ ਕਿਹਾ ਕਿ 4.5 ਸਾਲ ਪਹਿਲਾਂ ਲਾਇਆ ਕਿਉਂ ਨਹੀਂ ਉਹਨੂੰ ਉਹ ਅਨਫਾਰਚੂਨੇਟਲੀ ਜਿਸ ਵੇਲੇ ਕੋਈ ਲੀਡਰ ਬਹੁਤ ਵੱਡਾ ਤਾਕਤਵਰ ਬਣ ਜਾਂਦਾ ਨਾ ਉਹਨੂੰ ਲਾਉਣਾ ਬੜਾ ਔਖਾ ਔਖਾ ਹੁੰਦਾ ਜਿਸ ਤਰ੍ਹਾਂ ਹੁਣ ਤੁਸੀਂ ਆਪਾਂ ਵੀ ਕਹਿੰਦੇ ਫਲਾਣੇ ਨੂੰ ਚੀਫ ਮਿਨਿਸਟਰ ਬਣਾਓ ਫਲਾਣੇ ਨੂੰ ਚੀਫ ਮਿਨਿਸਟਰ ਬਣਾਓ ਉਹ ਜੋ ਨੁਕਸਾਨ ਹੋਇਆ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਇੰਨੀ ਪਕੜ ਸੀ ਕਿ ਉਹਦੇ ਸਾਹਮਣੇ ਕੋਈ ਕੁਛਦਾ ਨਹੀਂ ਸੀ ਜਿਸ ਵੇਲੇ ਆਪਣੇ ਸਿੱਧੂ ਵੀ ਰਿਜ਼ਾਈਨ ਕਰਕੇ ਗਿਆ ਉਸ ਵੇਲੇ ਉਹਦੇ ਨਾਲ ਨਹੀਂ ਸੀ ਉਹ ਹੋਇਆ ਕੀ ਆ ਕਿ ਜਿਸ ਵੇਲੇ ਫਿਰ ਉਹ ਆਪਣੇ ਹਾਈ ਕਮਾਂਡ ਨੇ ਉਹ ਸਿੱਧੂ ਦਾ ਥੋੜਾ ਸਾਥ ਦਿੱਤਾ ਫਿਰ ਬਾਕੀ MLA ਵੀ ਸ਼ੇਅਰ ਹੋ ਗਿਆ ਤੇ ਬਾਕੀ ਫਿਰ ਇਹਨੂੰ ਲਾਇਆ ਪ੍ਰੋਬਲਮ ਇਹੋ ਸੀ ਕਿ ਉਹਦੀ ਡੋਮੀਨੈਂਸ ਇੰਨੀ ਸੀ ਕਿ ਉਹਦੇ ਸਾਹਮਣੇ ਕੋਈ ਕੁਛਦਾ ਨਹੀਂ ਸੀਗਾ ਜਿਸ ਤਰ੍ਹਾਂ ਆਪਣੇ ਚਲੋ ਮੈਂ ਲੈਂਗੁਏਜ ਵਰਤਣੀ ਤਾਂ ਨਹੀਂ ਚਾਹੁੰਦਾ ਪਰ ਪੰਜਾਬ ਦੇਖੋ ਪੰਜਾਬ ਦੇ ਵਿੱਚ ਜਿਹੜੇ ਕੋਈ ਬਦਮਾਸ਼ ਹੋਵੇ ਨਾ ਹੁਣ ਤੁਸੀਂ ਛੋਲੇ ਫਿਲਮ ਦੇਖੀ ਹੋਈ ਆ ਜਿਹਦੇ ਵਿੱਚ ਉਹ ਤੋਂ ਸਾਰੇ ਲੋਕ ਡਰਦੇ ਆ ਫਿਰ ਜਿਸ ਵੇਲੇ ਬੰਦਾ ਇੱਕ ਢਾ ਲੈਂਦਾ ਫਿਰ ਸਾਰੇ ਲੋਕ ਉਹਨੂੰ ਫੜ ਕੇ ਆ ਕੇ ਢਾ ਲੈਂਦੇ ਆ ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਹੋਇਆ ਇਹਨੇ 4.5 ਸਾਲ ਪਹਿਲੇ ਪੁੱਤ ਨੇ ਦੱਖਾ ਨਹੀਂ ਤੋੜਿਆ ਉੱਥੇ ਬੈਠਾ ਰਿਹਾ ਬਸ ਤੁਹਾਨੂੰ ਪਤਾ ਹੀ ਆ ਕੀ ਐਸ਼ੋ ਅਰਾਸ਼ੋ ਕਰਦਾ ਸੀਗਾ ਤੇ ਜੇ ਕੰਮ ਕਰ ਜਾਂਦਾ 5 ਸਾਲ ਤਾਂ ਜਿਸ ਤਰ੍ਹਾਂ ਇਹ ਇੱਜ਼ਤ ਸੀਗੀ ਮੇਰਾ ਖਿਆਲ ਲੋਕਾਂ ਨੇ ਇਹਦੀਆਂ ਫੋਟੋ ਕਰ ਲਈਆਂ ਹੁੰਦੀਆਂ ਲੇਕਿਨ ਇਹਨੇ ਆਪਣਾ ਦੂਸਰਾ ਪਾਸਾ ਚੁਣਿਆ ਤੇ ਹੁਣ ਆਪਣੇ ਆਪ ਉਹਦਾ ਨਾਂ ਖਤਮ ਹੋ ਗਿਆ ਤੇ ਲੋਕ ਉਹਨੂੰ ਅੱਗੇ ਪਹਿਲਾਂ ਲੋਕ ਹੱਥ ਮਨਾਉਣ ਨੂੰ ਡਰਦੇ ਸੀ ਬਾਕੀ ਆਪਣੇ ਨਵਜੋਤ ਸਿੱਧੂ ਨੇ ਬਿਆਨ ਜ਼ਰੂਰ ਦਿੱਤਾ ਸੀਗਾ ਲੇਕਿਨ ਕੋਈ ਸਖ਼ਤ ਬਿਆਨ ਨਹੀਂ ਸੀਗਾ ਉਹਨੇ ਕਿਹਾ ਸੀ ਕਿ ਅਸੀਂ ਸੋਰਟ ਆਊਟ ਕਰ ਲਵਾਂਗੇ ਨਹੀਂ ਤੂੰ ਆਪਣਾ ਨੁਕਸਾਨ ਆਪ ਕਰਾਊਗਾ ਤੇ ਮੇਰਾ ਖਿਆਲ ਇੱਕ ਦੋ ਦਿਨ ਦੇ ਵਿੱਚ ਜਿਹੜੀ ਆਪਣੇ ਸੁਲਤਾਨਪੁਰ ਲੋਧੀ ਵਾਲੀ ਗੱਲ ਆ ਇਹ ਕਰਨੀ ਪਏਗੀ ਨਹੀਂ ਤਾਂ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਲੌਂਗ ਟਰਮ ਦੇ ਵਿੱਚ ਬਹੁਤ ਨੁਕਸਾਨ ਹੋਏਗਾ ਇਸ ਤਰ੍ਹਾਂ ਇੱਕ ਬੰਦਾ ਤਾਂ ਫਿਰ ਜੇ ਪਾਰਟੀ ਨੂੰ ਡਿਕਟੇਟ ਕਰਨ ਲੱਗ ਪਿਆ ਤਾਂ ਫਿਰ ਬਾਕੀ ਫਿਰ ਕੰਮ ਨਹੀਂ ਚੱਲ ਸਕਦਾ ਹੁੰਦਾ ਢਿੱਲੋਂ ਸਾਹਿਬ ਇੱਕ ਬੇਨਤੀ ਕਰਦਾ ਜਾਵਾਂ ਤੁਹਾਨੂੰ ਤਿੰਨਾਂ ਨੂੰ ਕਿ ਅਗਰ ਮੈਂ ਵਿੱਚ ਤੁਹਾਨੂੰ ਕੁਛ ਕਹਿਣਾ ਜਾਵਾਂ ਤਾਂ ਉੱਥੇ ਮਾੜਾ ਜਿਹਾ ਸਟੋਪ ਕਰ ਜਾ ਕਰੋ ਸੁਣ ਲਿਆ ਕਰੋ ਅਗਰ ਕੈਪਟਨ ਜੀ ਸੌਰੀ ਮੈਂ ਸੁਣਿਆ ਨਹੀਂ ਤੁਹਾਡੀ ਗੱਲ ਓਕੇ ਕੈਪਟਨ ਸਾਹਿਬ ਜੇ ਇੰਨੇ ਮਾੜੇ ਸੀ ਜਦੋਂ ਨਵਜੋਤ ਸਿੱਧੂ ਚੰਨੀ ਮੁੱਖ ਮੰਤਰੀ ਬਣ ਗਿਆ ਨਵਜੋਤ ਸਿੱਧੂ ਪੰਜਾਬ ਦਾ ਪ੍ਰਧਾਨ ਬਣ ਗਿਆ ਇਹਨਾਂ ਨੇ ਸਭ ਤੋਂ ਪਹਿਲਾਂ ਪੈਂਦੀ ਸੱਟੇ ਪਟਿਆਲੇ ਦੇ ਮੇਅਰ ਨੂੰ ਇੱਕ ਪਾਸੇ ਕੀਤਾ ਜੋ ਕੈਪਟਨ ਦੇ ਧੜੇ ਦਾ ਸੀ ਆਪਣਾ ਮੇਅਰ ਵੀ ਬਣਾਇਆ ਲੇਕਿਨ ਉਹਨਾਂ ਨੇ ਇੱਕ ਦਿਨ ਦੇ ਵਿੱਚ ਮੁੜ ਕੇ ਆਪਣਾ ਮੇਅਰ ਬਣਾ ਲਿਆ ਉੱਥੇ ਕੈਪਟਨ ਜਿੰਦਾਬਾਦ ਦੇ ਨਾਰੇ ਲੱਗੇ ਕੈਪਟਨ ਦੀ ਕੁੜੀ ਸਵੇਰ ਤੋਂ ਸ਼ਾਮ ਤੱਕ ਉਸ ਫੰਕਸ਼ਨ 'ਚ ਰਹੀ ਤੁਸੀਂ ਉਹਦੀ ਤਾਕਤ ਦਾ ਤਾਂ ਦੇਖ ਲਓ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਉਹਦੀ ਤੂਤੀ ਬੋਲ ਰਹੀ ਸੀ 1 MLA ਉਹਦੀ ਪਾਰਟੀ 'ਚ ਨਹੀਂ ਗਿਆ 1 ਰਾਣਾ ਗੁਰਮੀਤ ਸਿੰਘ ਸੋਢੀ ਵੀ ਗਿਆ ਉਹ ਵੀ BJP 'ਚ ਗਿਆ ਤੇ ਨਾਲ ਨਹੀਂ ਗਿਆ ਤੇ ਇਹਦੇ ਉੱਪਰ ਤੁਸੀਂ ਦੇਖ ਲਓ ਕਿੰਨੀ ਕਿਹਦੀ ਹੋਈ ਆ ਉਹ ਲੋਕਲ ਲੈਵਲ ਦੇ ਉੱਤੇ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ ਉਹ ਪਹਿਲਾਂ BJP ਅੱਗੇ ਜਿਹੜੀ ਸੀਗੀ ਉਹ ਸ਼੍ਰੋਮਣੀ ਅਕਾਲੀ ਦੇ ਨਾਲ ਨਾਲ ਉਹਨਾਂ ਦਾ ਸਮਝੌਤਾ ਹੁੰਦਾ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਉਹਦੇ ਨਾਲ ਉਹਨਾਂ ਦੀ ਸੋਹਣੀ ਆਪਣੇ ਵੋਟਾਂ ਚਲੋ ਉਹਨਾਂ ਦੀ ਆਪਸ ਦੇ ਵਿੱਚ ਇਹਨਾਂ ਦੀ ਗੱਠਜੋੜ ਹੋਣੀ ਤਾਂ ਨਹੀਂ ਚਾਹੀਦੀ ਸੀ ਉਹ ਹਿੰਦੂ ਤਾਪ ਕਰਦੇ ਉਹ ਅਕਾਲੀ ਦਲ ਆਪਣੇ ਸਿੱਖਾਂ ਦੀ ਜਮਾਤ ਸੀ ਲੇਕਿਨ ਚਲੋ ਇਹ ਕਰਦੇ ਰਹੇ ਲੇਕਿਨ ਇਹਨਾਂ ਨਾਲ ਰਲ ਮਿਲ ਕੇ ਇਹਨਾਂ ਦੀਆਂ ਵੋਟਾਂ ਸੋਹਣੀਆਂ ਬਣ ਜਾਂਦੀਆਂ ਸੀ ਹੁਣ ਤਾਂ ਇਹਨਾਂ ਦੇ 60-65 ਵੋਟਾਂ ਜਿਹੜੀਆਂ BJP ਦਾ ਨਾਂ ਨਹੀਂ ਕੋਈ ਸੁਣਨਾ ਚਾਹੁੰਦਾ ਤੇ ਬਾਕੀ ਜਿਹੜੀਆਂ ਹੈਗੇ ਆਪਣੇ ਕਿਸਾਨ ਖੜੇ ਹੋ ਗਏ ਤੇ ਮੈਂ ਪਿਛਲੀ ਵਾਰੀ ਵੀ ਕਿਹਾ ਸੀ ਵੀ ਇਹਨਾਂ ਨੂੰ ਨਹੀਂ ਖੜਨਾ ਚਾਹੀਦਾ ਸੀ ਲੇਕਿਨ ਕਾਂਗਰਸ ਨੂੰ ਇਹਨਾਂ ਦਾ ਫਾਇਦਾ ਹੋਣਾ ਕਿਉਂਕਿ ਇਹਨਾਂ ਨੇ ਜਿਹੜੇ ਅਕਾਲੀ ਦਲ ਦੀਆਂ ਵੋਟਾਂ ਜ਼ਿਆਦਾ ਖਰਾਬ ਕਰਨੀਆਂ ਬਿਲਕੁਲ ਬਿਲਕੁਲ ਇਹ 'ਚ ਦੋ ਰਾਮਾਂ ਨਹੀਂ ਆ ਤੁਸੀਂ 100% ਰਾਈਟ ਸਹੀ ਆ 100% ਰਾਈਟ ਆ ਬਿਲਕੁਲ ਬਾੜਾ ਸਾਹਿਬ ਤੁਹਾਡੇ ਕੋਲ ਜਾਣਾ ਚਾਹੁੰਦਾ ਮਤਲਬ ਹੋਵੇ ਨੇ ਮੈਂ ਕਾਂਗਰਸ ਪਾਰਟੀ ਦੀ ਅੰਨੇ ਵਾਹ ਮੈਂ ਉਹਨਾਂ ਦੀ ਸਪੋਰਟ ਕਰਦਾ ਹੁਮਾ ਤੇ ਮੈਂ ਇਹ ਗੱਲ ਨਹੀਂ ਕਹਿਣੀ ਕਿ ਕਿਸਾਨਾਂ ਨੂੰ ਨਹੀਂ ਖੜਨਾ ਚਾਹੀਦਾ ਕਿਉਂਕਿ ਕਿਸਾਨਾਂ ਨੇ ਜਿਹੜੀ ਆਪਣੀ ਇੱਜ਼ਤ ਬਣਾਈ ਹੋਈ ਸੀ ਨਾ ਸਾਰੀ ਉਹ ਇਹ ਪੋਲਿਟਿਕਸ ਦੇ ਵਿੱਚ ਆ ਕੇ ਸਾਰੀ ਉਹ ਖਰਾਬ ਕਰ ਲੈਣੀ ਆ ਲੇਕਿਨ ਕਾਂਗਰਸ ਨੂੰ ਇਹਨਾਂ ਦੇ ਖੜੇ ਹੋਣ ਦੇ ਵਿੱਚ ਫਾਇਦਾ ਬਾੜਾ ਸਾਹਿਬ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਕਿ ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਵੀ ਕਿਹਾ ਆਪਾਂ ਵੀ ਭਲੀ ਭਾਂਤ ਜਾਣਦੇ ਹਾਂ ਕਿ
भारतीय जनता पार्टी ने बीजेपी ने पिछलियां अनेक इलेक्शन अकाली दल के नाल रल के लड़िया ते तकरीबन तकरीबन उन्होंने वो तो 12 MLA बनते रहे 23 सीटा मिलदिया होंगे सी एक बार दो ही एम एल ए बने उन्होंने। हाँ जी 18-19 भी एक बार बन गया सी नहीं उदो जो जोर से अकाली दल का उदो 18 बने से लेकिन जो माड़े तरह की गल करता चलो ढिल्लो साहब एक मिनट बाड़ा साहब पूछ लिए बाड़ा साहब ऐतकी इन्नी माड़े हालात आ कि उन्हों का प्राइम मिनिस्टर पंजाब च रैली नहीं कर सकिया उन्होंने लीडर पिंड कस्बिया च जाके वोटा नहीं कह सकते सिर्फ शहर मीटिंग करने वोटा नहीं पै जनिया तो लगता कि आने वाले समय च अपना जोर दिखाले बाड़ा साहब। देखो जिहड़ी गल पहले दो मेरे कलीग्स ने गल्लां कीतियां ने काले भा ने ते ढिल्लो साहब ने उस दे विच चीज तां इह है ना जी कि भई पंजाब दे विच चौधर जिहड़ी कुर्सी दी चौधर लई लड़ाई हो रही आ हां जी उहनां दे दो गल्लां ही आ इक ते उहनां दी इस चीज ते आ कि भई साढ़े आने वाले समय दे विच पड़दे ना खुल जाण कि असीं की कीता की करदे रहे किन्ने पैसे असीं खांदे रहे आ बाकी दूसरी चीज इह आ कि शर्म ते टीठ इन्ने ने कि थुक्के चटदे ने जी हाँ जी इन्हां नूं कोई होर किसे दी गल दा नहीं हैगा बाकी हुण ते हुण की हो रहा लोग ईमानदार हैगे आ पर सियाणे नहीं बने कि अपनी वोट अपने आप चो अपना जिहड़ा फैसला लै सकन हाँ जी वह मतलब एक तो एक दूजे दे पासे ये आ कि उत्थे गरीबी आ गरीबी नूं मुख रखदिआं होइआं अगले 500,000 ते बोतल ते मतलब वो अपनी वोट नूं बेच देंदे ने पर मैं कह रहा उदों तां उह 5 दिन तां उह खा पी लैणगे रज के पर लेकिन आने वाले 5 सालों दे विच फिर उह रोंदे ने पर दूसरी चीज इह आ जिहदी कोठी दाणे उहदे कमले भी सियाणे वाली गल इह राणे गुरजीत दी गल हैगी आ जी हैनी मतलब उह पैसा बहा के ही उत्थों वोटां खरीदेगा जां उह अपने मुंडे दे लई मतलब इन्ना वड्डा चैलेंज कर रहा आ। मैं हुण हुण होर थोड़े दिनां दी गल आ कि इन्होंने जापते तो बाद किया कोई 5 मैंबर जाके डोर टू डोर अपने कंपेन कर सकते हैं पर लेकिन हुण की हो रहा सीगा कि पिछे गृह मंत्री जिहड़ा अमित शाह आ उहदे मगरे 5 दी बजाय 500 बंदा मगर नारे ला के झंडे चक के वह अपने लीवलेट दे रहा सीगा मतलब इत्थों हुण इलैक्शन बोर्ड नूं इह दिसदा नहीं कि इलैक्शन कमीशन नूं इह दिसदा नहीं कि उह की कर रहे ने उसदे रोक लाई जाए जां उसनू मतलब स्टॉप करके बैन किया जाए पर नहीं कहे कौन राणी है अगे ढक जी मतलब गल तो यह आ कि इस टाइम दे विच सिचुएशन पंजाब दी इदां हुई आ कि उन्होंने इन्हों ये पता कि भाई जे आम पार्टी आम आदमी पार्टी आ गई तो साढ़े जेडे आने वाले 70 सालों के पड़दे आ वह खुल जाने कि भाई असं किन्ना पैसा कितों लैके खाते रहे हैं तो लोगों के मुँहों ये सुनते रहे हैं सुन रहे हैं उधरों चन्नी दे पिंड चमकौर साहब चमकौर साहब तो भी नाल नाल होर जिथों कितें भी जिहड़े खड़े सी उन्होंने दस्सिया कि भाई साढ़े इस एरिए च कुछ नहीं होया कुछ नहीं किया कांग्रेस ने कुछ नहीं किया अकालिया ने लोग मतलब पैसे खाते रहे पर लेकिन हुण इन्हां नूं डर यही आ कि जे आम पार्टी आ गई साढ़े जिहड़े मूहरे पड़दे आ ये खुल जाने कि भाई की कर रहे आ सो इन्हां ने उन्हां नूं आने वाले समय दे विच जितण दी कोशिश च नहीं रहनी ऐसी बाकी गठजोड़ दे नाल उन्होंने उन्होंने हराने की गल उस तो बाद उन्होंने अपने गठजोड़ दे नाल अपनी मेजोरिटी बनाने दे नाल इत्थे तक उन्होंने रहना है जिहड़ी गल ते इन्हां दी आने वाले समय दे विच है। बाकी चीज जिदा आप हुण भी गल कर रहे हैं किसानां ने मेरे अपने हिसाब नाल बहुत वड्डी आ वड्डा ते गलत स्टैप चुकिया जिहड़े नौ पार्ट जथेबंदियां कहिंदियां सी कि साडे च ते उन्हां दे विच कोई फर्क नहीं होना जे इह किते बाहर रह के ही अपना उही इमेज रखते तो आने वाले समय दे विच इन्हां दे गठजोड़ दे नाल हर एक सरकार ने डरना सी पर हुण उन्हां दा भी डर चक्किया जाना इन्होंने आने वाले समय च भी जिहदी भी सियासत आई जिहदा भी सीएम बनिया उन्होंने अपनी चम दियां चलानियां ने लेकिन आने वाले समय दे विच इन्हां ने ना तो यह एजुकेशन का होना कुछ भी ना हैल्थ का होना क्योंकि ये चाहते कि लोग बीमार रहन लोग बीमार होकर मरते रहन एजुकेशन इन्हों मिले ना एजुकेशन के नाल इन्हों सारा कुछ पता लग जाना ये उस उम्र तक आना बाकी इन्हों नौकरियां तो नहीं देनिया इन्हों अन्न देंदे रहो इन्हों थोड़े जे पैसे देंदे रहो उस इन्हों के मूँह बंद करके इन्हों एक किस्म के मंगते बना दो सो मतलब लोगों की डिमांड इस टाइम लोग कोई शक नहीं पढ़े लिखे ने हुण उन्होंने नॉलेज है
कि सानू नौकरी मिलनी चाहिए है, असी अपने आप लवेंगे खाण पीन का, उस तो बाद साड़ी हेल्थ होवे, हेल्थ दे नाल सानू फ्री एजुकेशन भी होवे, एजुकेशन दे नाल असी पढ़ के अपनियां जो डिमांड ना उन्होंने असी पूरी कर सकिए। चलो मैं रिणिया इदू पहला अपना समा अपनी समाप्ति वाल बजे ढिलो साहब तुहाड़े को एक सवाल पूछना, उन्हूं थोड़े जिहे लफ्जां विच दस्सिओ कांग्रेस पार्टी का तीन बारी विधायक है चुकिया कादियां तो फतेहगढ़ चूड़िया तो फतेह जंग सिंह जी बाजवा जिहड़ा प्रताप सिंह बाजवे का छोटा भरा बयान मिलिया दो तीन दिन होए उन्हें कहा कि कैप्टन साहब ने जां किसी होर मुख्यमंत्री ने अपने राजकाल विच उन्नी कमाई नहीं की जिन्नी चरणजीत सिंह चन्नी ने 111 दिन च कर ली, इहदे विच किन्नी क सच्चाई आ? ਇਹਦੇ ਵਿੱਚ ਕੋਈ ਸੱਚਾਈ ਨਹੀਂ, ਉਹ 21 ਦਿਨਾਂ ਦੇ ਵਿੱਚ ਨਹੀਂ ਇੰਨੀ ਕਰ ਸਕਦਾ। ਕੈਪਟਨ ਅਮਰਿੰਦਰ ਸਿੰਘ ਨੇ ਜਿਹਨੀ 4.5 ਸਾਲ ਕੀਤੀ ਆ ਉਹ ਉਹਨੇ ਬਹੁਤ ਜ਼ਿਆਦਾ ਕੀਤੀ ਆ। ਚੰਨੀ ਨੇ ਕਿੰਨੀ ਕੀਤੀ ਆ ਉਹਨੂੰ ਸ਼ੱਕ ਜ਼ਰੂਰ ਪੈਂਦੀ ਆ, ਕਿਉਂਕਿ ਆ ਜਿਹੜਾ 11,000 ਕਰੋੜ ਰੁਪਇਆ, ਇਸ ਕਰਕੇ ਉਸ ਗੱਲ ਦਾ ਮੈਂ ਤਾਂ ਪਹਿਲਾਂ ਕਹਿੰਦਾ ਉਸ ਗੱਲ ਦਾ ਜਵਾਬ ਉਹਨੂੰ ਦੇਣਾ ਪਏਗਾ। ਲੇਕਿਨ ਉਹ ਫਤਿਹ ਜੰਗ ਸਿੰਘ ਬਾਜਵਾ ਜੇ ਕਾਂਗਰਸ 'ਚ ਚੰਨੀ ਦੇ ਨਾਲ ਹੁੰਦਾ ਤਾਂ ਚੰਨੀ ਵੱਲ ਦੀ ਗੱਲ ਕਰਨੀ ਸੀ, ਜੇ ਉਧਰਲੀ ਗੱਲ ਹੁਣ ਉਧਰ ਉਹਨਾਂ ਗੁੱਸੇ ਹੋ ਗਿਆ ਤਾਂ ਉਹਨਾਂ ਨਾਲ ਕਰਨੀ ਸੀ। ਮਤਲਬ ਇਹਨਾਂ ਦਾ ਪੋਲੀਟੀਸ਼ੀਅਨਾਂ ਦਾ ਜਿਹੜਾ ਸਟੈਂਡਰਡ ਆ ਬੜਾ ਲੋਅ ਹੋ ਗਿਆ, ਤੇ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਹੱਸ ਹੋਈ ਨੇ ਗੱਲ ਸੁਣੀ ਹੋਣੀ ਆ ਵੀ ਪਾਕਿਸਤਾਨ ਤੋਂ ਮੈਨੂੰ ਫੋਨ ਆਇਆ ਸੀਗਾ ਵੀ ਨਵਜੋਤ ਸਿੰਘ ਸਿੱਧੂ ਨੂੰ ਆਪਣੀ ਕੈਬਨਿਟ 'ਚ ਰੱਖੋ, ਹਾਲਾਂਕਿ ਇਹਨੇ ਕੱਢਿਆ ਨਹੀਂ ਸੀਗਾ, ਉਹਨੇ ਆਪ ਰਿਜ਼ਾਈਨ ਕੀਤਾ ਸੀ। ਇਸ ਕਰਕੇ ਜਿਹੜੇ ਪੋਲੀਟੀਸ਼ੀਅਨ ਹੈ ਨਾ ਇਹਨਾਂ ਦੀਆਂ ਤੁਸੀਂ ਬਹੁਤੀਆਂ ਗੱਲਾਂ ਦਾ ਜੇ ਤਾਂ ਇਹਦੇ ਨਾਲ ਉਹਨਾਂ ਨੇ ਉਹਨਾਂ ਦੀ ਆਪਣੀ, ਮੈਂ ਤਾਂ ਇਹ ਕਹਿੰਦਾ ਆਪਣੇ ਰਾਮੇਵਾਲ ਸਾਹਿਬ ਜਿਹੜੇ ਜਿੰਨੇ ਵੀ ਪੋਲੀਟੀਸ਼ੀਅਨ ਹੈ ਨਾ ਐਟਲੀਸਟ ਇਹਨਾਂ ਦਾ ਚਲੋ ਜ਼ਿਆਦਾ ਨਹੀਂ ਸਮਾਂ ਤਾਂ 30 ਸਾਲ ਤੋਂ ਸ਼ੁਰੂ ਕਰ ਲਓ, ਇਹਨਾਂ ਤੋਂ 30 ਸਾਲ ਪਹਿਲਾਂ ਜ਼ਿਆਦਾ ਨਹੀਂ ਪੋਲੀਟਿਕਸ ਜੁਆਇਨ ਕੀਤੀ ਸੀ, ਇਹਨਾਂ ਦੇ ਕੋਲ ਕਿੰਨੀ ਪ੍ਰੋਪਰਟੀ ਸੀ ਤਾਂ ਹੁਣ ਕਿੰਨੀ ਆ, ਸਾਰੀਆਂ ਪਾਰਟੀਆਂ ਨੇ ਇਨਕੁਆਇਰੀ ਹੋਣੀ ਚਾਹੀਦੀ, ਪਤਾ ਲੱਗ ਜਾਏਗਾ ਕਿੰਨਾ ਕਿੰਨੇ ਖਾਧਾ ਕਿਸੇ ਨੇ। ਥੱਲੇ ਪੈਸੇ ਜਿੰਨੇ ਮਰਜ਼ੀ ਖਾ ਲੈਣ, ਜੁਡੀਸ਼ਰੀ ਇਹਨਾਂ ਨੂੰ ਨੀ ਪੁੱਛ ਸਕਦੀ। ਜਿਸ ਵੇਲੇ ਇਹਨਾਂ ਤੇ ਕੋਈ ਸੱਚਾ ਕੇਸ ਵੀ ਬਣਦਾ, ਜਿੱਦਾਂ ਹੁਣ ਮਜੀਠੀਆ ਤੇ ਆ ਜਾਏ ਤੇ ਚੰਨੀ ਦੇ ਵੀ ਬਣੇ, ਤੇ ਉਹ ਕਹਿੰਦੇ ਨਹੀਂ ਜੀ ਇਹ ਤਾਂ ਪੋਲੀਟੀਕਲ ਵੈਂਡੇਟਾ, ਉਹ ਪੋਲੀਟੀਕਲ ਵੈਂਡੇਟਾ ਕਰਕੇ ਅਦਾਲਤਾਂ ਨੂੰ ਵੀ ਨਹੀਂ ਮੰਨਦੇ, ਇਸੇ ਕਰਕੇ ਮਤਲਬ ਇੰਨੀ ਟਿਕਟ ਦੀ ਇੰਨੀ ਕੀਮਤ ਆ, ਇਹ ਟਿਕਟ ਦੀ ਕੀਮਤ ਜਿਹੜੀ ਆ ਘਟਾਉਣੀ ਚਾਹੀਦੀ ਆ, ਇਹ ਘੱਟ ਗਿਆ ਇਸੇ ਕਰਕੇ ਘੱਟ ਸਕਦੀ ਹੈ ਕਿ ਜੇ ਲੋਕ ਆਪਣੇ ਆਪ ਦੇ ਵਿੱਚ ਸਿਆਣੇ ਹੋਣ ਤੇ ਪੈਸੇ ਲੈ ਕੇ ਵੋਟਾਂ ਨਾ ਪਾਇਆ ਕਰਨ, ਚੰਗੇ ਬੰਦਿਆਂ ਨੂੰ ਵੋਟਾਂ ਪਾਉਣ, ਤੇ ਬਾਕੀ ਪਰਮਾਤਮਾ ਅੱਗੇ ਜਿਹੜੀ ਮਰਜ਼ੀ ਪਾਰਟੀ ਆਵੇ, ਜਿਹੜੀ ਪਾਰਟੀ ਉਹ ਆਵੇ, ਬੰਦੇ ਉਹ ਆਉਣ ਜਿਹੜਾ ਪੰਜਾਬ ਦਾ ਭਲਾ ਕਰ ਸਕਣ। ਢਿੱਲੋਂ ਸਾਹਿਬ ਇੱਕ ਮਿੰਟ, ਜਿਹੜੀ ਟਿਕਟ ਦੀ ਗੱਲ ਕਰਦੇ ਆ, ਪਹਿਲੀ ਗੱਲ ਤਾਂ ਟਿਕਟ ਪਾਰਟੀਆਂ ਵੱਲੋਂ ਪੈਸੇ ਲੈ ਕੇ ਨਹੀਂ ਵੇਚੀ ਜਾਣੀ ਚਾਹੀਦੀ, ਨਹੀਂ ਦਿੱਤੀ ਜਾਣੀ ਚਾਹੀਦੀ। ਕੈਂਡੀਡੇਟ ਇਹੋ ਜਿਹਾ ਹੋਣਾ ਚਾਹੀਦਾ ਜਿਹਨੂੰ ਹਲਕੇ ਦੇ ਲੋਕ ਪਿਆਰ ਕਰਦੇ ਹੋਣ, ਜਿਹਨੂੰ ਹਲਕੇ ਦੇ ਲੋਕ ਚਾਹੁੰਦੇ ਹੋਣ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ, ਕਾਂਗਰਸ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਆਮ ਦਾ ਹੋਵੇ, ਜਾਂ ਹੋਰ ਜੋ ਛੋਟੀ ਛੋਟੀਆਂ ਪਾਰਟੀਆਂ ਫਿਰਦੀਆਂ ਉਹਨਾਂ ਦਾ ਹੋਵੇ। ਦੇਖੋ ਹੁਣ ਆਪਾਂ ਜਿਸ ਮੁਲਕ ਦੇ ਵਿੱਚ ਰਹਿੰਦੇ, ਇੱਥੇ ਲੋਕਲ ਕੰਸਟੀਚੁਐਂਸੀ ਜਿਹੜੀਆਂ ਉਹ ਮੈਂਬਰ MP ਨੂੰ ਚੁਣਦੀਆਂ ਹੈਗੀਆਂ, ਤੇ ਸਾਡੇ ਤਾਂ ਉੱਥੇ ਕੰਮ ਹੀ ਹੋ ਰਿਹਾ ਕਿ ਉਹ ਜੇ ਕਾਂਗਰਸ ਪਾਰਟੀ ਆ ਤਾਂ ਸੋਨੀਆ ਗਾਂਧੀ ਦੀ ਜੇਬ ਚੋਂ ਨਿਕਲਦੀ ਆ, ਜੇ ਅਕਾਲੀ ਪਾਰਟੀ ਆ ਤਾਂ ਉਹਦੇ ਆਪਣੇ ਬਾਦਲ ਦੀ ਜੇਬ ਚੋਂ ਨਿਕਲਦੀ ਆ, ਤੇ ਜੇ ਆਮ ਆਦਮੀ ਪਾਰਟੀ ਤੇ ਉਹ ਆਪਣੇ ਆਪਣੇ ਉੱਥੇ ਦਿੱਲੀ ਤੋਂ ਨਿਕਲਦੀ ਆ, ਉਹ ਕੰਮ ਹੀ ਉੱਥੇ ਹੋ ਰਿਹਾ ਆ। ਕੇਜਰੀਵਾਲ ਦਿਓ, ਚਲੋ ਕਾਲੇ ਪਾ ਤੁਹਾਡੇ ਕੋਲ ਇੱਕ ਗੱਲ ਜਾਣਨੀ ਚਾਹਾਂਗਾ, ਚਲੋ ਠੀਕ ਆ ਢਿੱਲੋਂ ਸਾਹਿਬ, ਕਾਲੇ ਪਾ ਤੁਹਾਡੇ ਕੋਲੋਂ, ਕਿਉਂਕਿ ਤੁਸੀਂ ਥੋੜਾ ਲੇਟ ਆਏ ਸੀ, ਤੁਹਾਡੇ ਕੋਲ ਇੱਕ ਗੱਲ ਜਾਣਨੀ ਚਾਹਾਂਗਾ ਕਿ ਐਤਕੀ ਵੋਟਾਂ ਵਿੱਚ ਕਿਹੜੀ ਪਾਰਟੀ ਆਪਣੀ ਸਥਿਰਤਾ ਨੂੰ ਰੱਖੇਗੀ ਕਾਇਮ, ਕਿਹੜੀ ਪਾਰਟੀ ਭਾਵ ਆਪਣੀਆਂ ਵੋਟਾਂ ਦੀ ਜਿਹੜੀ ਉਹਨਾਂ ਦੀ ਰੇਸ਼ੋ ਹੁੰਦੀ ਅਕਾਲੀ ਦਲ ਦੀ 32-34 ਹੁੰਦੀ, ਕਾਂਗਰਸ ਦੀ 31-34 ਹੁੰਦੀ, ਜਿਹੜੀ ਇਹਨੂੰ ਕਾਇਮ ਰੱਖ ਲੈਂਦੀ ਉਹ ਆਪਣੀ ਸਰਕਾਰ ਬਣਾ ਲੈਂਦੀ, ਲੇਕਿਨ ਐਤਕੀ 5-5 ਕੈਂਡੀਡੇਟ ਖੜੇ ਹਰ ਹਲਕੇ ਚੋਂ ਵੱਖਰ ਵੱਖਰੀਆਂ ਪਾਰਟੀਆਂ ਚੋਂ, ਕੀ ਅਕਾਲੀ ਦਲ ਅਤੇ ਕਾਂਗਰਸ ਆਪਣੀ ਵੋਟ ਬੈਂਕ ਨੂੰ ਹੋਲਡ ਕਰ ਸਕੇਗਾ? ਕਾਂਗਰਸ ਦੇ ਤਾਂ ਚਾਂਸ ਲੋਕੀ ਦੱਸਦੇ ਹੈਗੇ ਆ ਇਸ ਵੇਲੇ, ਜਿਹੜੀ ਲੋਕਾਂ ਨੂੰ ਪੰਜਾਬਦਿਆਂ ਨੂੰ ਪੁੱਛੋ ਤੇ ਉਹ ਆਮ ਪਾਰਟੀ ਨੂੰ ਉੱਪਰ ਦੱਸ ਰਹੀ ਆ, ਤੇ ਕਾਂਗਰਸ ਦੂਜੇ ਨੰਬਰ ਤੇ ਆ, ਅਕਾਲੀ ਤੇ ਜਾਣਗੇ 3-4 ਨੰਬਰ ਤੇ ਜੀ, ਜਿਹੜਾ ਲੋਕਾਂ ਦੇ ਵਿਊ ਆ ਜੀ। ਵੈਸੇ ਆਈਡੀਆ ਕੁਛ ਨਹੀਂ ਲੱਗ ਰਿਹਾ ਜੀ,
ਵੀ ਕੀ ਆ, ਪਰ ਲੋਕ ਜਿਹੜੇ ਜਿੱਦਾਂ ਪਿੰਡਾਂ 'ਚ ਫੋਨ ਕਰੋ ਤਾਂ ਲੋਕ ਦੱਸਦੇ ਜਿੱਥੋਂ ਤੱਕ ਉਹ ਇਹ ਦੱਸ ਰਹੇ ਆ ਜੀ, ਕਿਉਂਕਿ ਐਤਕੀ ਘਮਸਾਨ ਜਿਹਾ ਬਹੁਤ, ਕਾਂਗਰਸ ਦੇ ਵਿੱਚ ਵੀ ਫੁੱਟ ਆ, ਅਕਾਲੀਆਂ 'ਚ ਵੀ ਫੁੱਟ ਆ, ਇੰਨੀ ਅੱਗੇ ਜ਼ਿਆਦਾ ਬਲਿਹਾਰ ਜੀ ਫੁੱਟ ਨਹੀਂ ਹੁੰਦੀ, ਅਤੇ ਨਾਲੇ ਅੱਗੇ ਪਾਰਟੀਆਂ ਹੀ ਦੋ ਹੁੰਦੀਆਂ ਸੀ, ਉਦੋਂ ਗੈਸ ਲਾਉਣੇ ਬਹੁਤ ਸੌਖੇ ਸੀਗੇ। ਆਪਾਂ ਜ਼ਿਮੀਂਦਾਰਾਂ ਨੇ ਜੇ ਸਟੈਪ ਚੱਕ ਲਿਆ, ਪਰ ਜ਼ਿਮੀਂਦਾਰਾਂ ਦੀ ਇੱਕ ਗੱਲ ਬਲਿਹਾਰ ਜੀ, ਉਹ ਬੜੇ ਪੜ੍ਹੇ ਲਿਖੇ ਬੰਦੇ ਲੈ ਕੇ ਆ ਰਹੇ ਆ ਕਾਂਗਰਸ ਦੇ ਵਿੱਚ ਜਾਂ ਆਮ ਪਾਰਟੀ 'ਚੋਂ, ਜਿਸ ਬੰਦੇ ਨਾਲ ਜਮਾਂ ਹੀ ਬਾਹਲਾ ਧੱਕਾ ਹੋਇਆ ਉਹ ਬੰਦੇ ਨੂੰ ਉਹਨਾਂ ਨੇ ਲਿਆ ਵਾ। ਅਜੇ ਉਹਨਾਂ ਦੇ ਵਿੱਚ ਜਿੰਨੇ ਵੀ ਪੜ੍ਹੇ ਲਿਖੇ ਬੰਦੇ ਆ ਰਹੇ ਹਰੇਕ ਵਰਗ ਦੇ, ਪਰ ਬਿਨਾਂ ਪੈਸੇ ਤੋਂ ਬਿਨਾਂ ਪੰਜੀ ਤੋਂ ਉਹ ਟਿਕਟ ਦੇ ਰਹੇ ਆ, ਔਰ ਬੰਦੇ ਪੜ੍ਹੇ ਲਿਖੇ ਨੂੰ ਦੇ ਰਹੇ ਆ, ਉਹ ਨੋਰਮਲ ਬੰਦੇ ਵੀ ਆ ਜਿਹੜੇ ਆਮ ਘਰਾਂ 'ਚੋਂ ਬੰਦੇ ਵੀ ਆ। ਇਹ ਇਹ ਆਪਾਂ ਕੁਛ ਅਜੇ ਆਈਡੀਆ ਨਹੀਂ ਲਾ ਸਕਦੇ ਵੀ ਕੀ ਹੋ ਜੂਗਾ, ਇਹ ਆਪਾਂ ਨੂੰ ਹੁਣ ਜਦੋਂ ਐਤਕੀ ਰਿਜ਼ਲਟ ਅੱਖਾਂ ਸਾਹਮਣੇ ਆਊਗਾ ਫੇਰ ਹੀ ਪਤਾ ਲੱਗਣਾ ਵਾ। ਉਹ ਤਾਂ ਮੈਂ ਪਹਿਲਾਂ ਸ਼ੁਰੂ 'ਚ ਉਹ ਸ਼ੁਰੂ 'ਚ ਕਿਹਾ ਸੀਗਾ, ਕਿਉਂਕਿ ਕੇਜਰੀਵਾਲ ਦਾ ਵੀ ਪੰਜਾਬ ਦੇ ਵਿੱਚ ਬਹੁਤ ਤਕੜਾ ਪ੍ਰਚਾਰ ਹੋਇਆ ਕਿ ਇਹ ਮੋਟੇ ਪੈਸੇ ਲੈ ਕੇ ਟਿਕਟ ਦੇ ਰਿਹਾ, 5 ਕਰੋੜ ਤੋਂ ਕੋਈ ਵੀ ਘੱਟ ਟਿਕਟ, ਕਾਂਗਰਸ ਹੋਵੇ ਅਕਾਲੀ ਹੋਵੇ, ਪੈਸੇ ਤੋਂ ਬਿਨਾਂ ਟਿਕਟਾਂ ਨਹੀਂ ਮਿਲਦੀਆਂ। ਉਹਦਾ ਢਿੱਲੋਂ ਸਾਹਿਬ ਵੀ ਦੱਸਣ, ਪਰ ਇੱਕ ਨਵਾਂ ਹੀ ਆ ਜਿਹੜੀ ਨਵੀਂ ਨਵੀਂ ਜਿਹੜੀ ਕਿਸਾਨਾਂ ਦੀ ਪਾਰਟੀ ਆ ਉਹ ਹੀ ਟਿਕਟ ਫ੍ਰੀ ਦੇ ਰਹੀ ਆ, ਬਾਕੀ ਕੋਈ ਪਾਰਟੀ ਫ੍ਰੀ ਟਿਕਟ ਨਹੀਂ ਦੇ ਰਹੀ। ਚੈਲੰਜ ਵੀ ਆ ਬਈ ਸਾਨੂੰ ਕੋਈ ਦੱਸੇ ਕਿਹਨੇ ਪੈਸੇ ਲਏ ਆ, ਕਿਹਨੇ ਦਿੱਤੇ ਆ, ਮਤਲਬ ਜਿਹੜੀ ਹੁਣ ਗੱਲ। ਪਰ ਲੇਕਿਨ ਆਪਾਂ ਚੀਜ਼ ਇਹ ਨਾ ਇਸ ਟਾਈਮ ਦੇ ਇਲੈਕਸ਼ਨ ਦੇ ਟਾਈਮ ਦੇ ਵਿੱਚ ਇੱਕ ਦੂਸਰੇ ਦੇ ਉੱਪਰ ਏਦਾਂ ਦਾ ਚਿੱਕੜ ਸਿੱਟਦੇ, ਚਿੱਕੜੇ ਨਹੀਂ ਸਿੱਟਦੇ, ਚਿੱਕੜ ਦੇ ਵਿੱਚ ਬਾੜਾ ਸਾਹਿਬ, ਬਾੜਾ ਸਾਹਿਬ ਸਾਡੇ 20 ਲੱਖ, ਬਾੜਾ ਸਾਹਿਬ ਕੈਸ਼ ਐਂਡ ਸਾਰਾ ਪੈਸਾ ਹੁੰਦਾ ਵਾ ਉੱਥੇ, 20 ਲੱਖ ਦਾ ਖਾਤਾ ਰਜਿਸਟਰੀ ਦੇ ਵੇਖਦਾ ਤੇ ਰਜਿਸਟਰੀ ਹੁੰਦੀ ਉਹਦੀ 13 ਲੱਖ ਦੀ, ਬਾਕੀ ਕੈਸ਼ ਹੁੰਦੇ ਆ। ਟਿਕਟ ਦੇ ਪੈਸੇ ਸ਼ੋਅ ਕਰਕੇ ਮਰਨਾ ਅਗਲੇ ਨੇ, ਉਹਨੂੰ ਜਿਹਨੂੰ ਟਿਕਟ ਲਈ ਚੋਰੀ ਦੇ 2 ਨੰਬਰ ਦੇ ਪੈਸੇ ਨਾ, ਉਹਨੇ ਟਿਕਟ ਲਈ ਆ ਤੇ 2 ਨੰਬਰ 'ਚ ਉਹਨੇ ਦੇਣੇ, ਤੇ ਤੈਨੂੰ ਕਿਹੜਾ ਦਿਖਾ ਦੂਗਾ, ਇੱਦਾਂ ਕਰਕੇ ਵੀ ਲੈ ਦੇਖ ਲਾ, ਕੰਮ ਹੀ ਸਾਰਾ 2 ਨੰਬਰ ਦਾ ਆਇਆ ਹੈ ਤੇ 2 ਨੰਬਰ ਦੇ ਤੂੰ ਸ਼ੋਅ ਕਰਦੀ। ਜੇ ਤੇਰੀ ਜ਼ਮੀਨ ਆ 5-7 ਕਿੱਲੇ, ਕੱਲ ਨੂੰ ਤੂੰ ਇੰਡੀਆ ਵੇਚਣੀ ਆ, ਅੱਧੇ ਪੈਸੇ ਤੈਨੂੰ ਕੈਸ਼ ਲਿਆਉਣੇ ਪੈਣੇ ਆ, ਚੋਰ ਬਜ਼ਾਰੀ ਹੈ। ਲੇਕਿਨ ਇਹ ਚੋਰ ਬਜ਼ਾਰੀ, ਇਹ ਚੋਰ ਬਜ਼ਾਰੀ ਕਾਲੇ ਪਾ ਕਦੋਂ ਖਤਮ ਹੋਊਗੀ? ਪੰਜਾਬ ਹੀ ਨਹੀਂ ਇਕੱਲਾ ਭਾਰਤ ਵਿੱਚ, ਦੇਖੋ ਇਹ ਇਹ ਉਹਨਾਂ ਚਿਰ ਖਤਮ ਨਹੀਂ ਹੋਣੀ ਬਲਿਹਾਰ ਜੀ, ਜਿੰਨਾ ਚਿਰ ਕੋਈ ਤੀਜਾ ਦਲ ਨਹੀਂ ਆਉਂਦਾ। ਜੇ ਇੱਕ ਬੰਦਾ MLA 5 ਕਰੋੜ ਕਮਾਉਂਦਾ, ਨਵੇਂ ਬੰਦੇ ਦਾ 2 ਕਰੋੜ ਦਾ ਹੀ ਢਿੱਡ ਭਰ ਜਾਣਾ ਪਹਿਲੀ ਵਾਰੀ। ਲੋਕਾਂ ਇਹ ਜਾਗਰਤ ਤਾਂ ਹੀ ਆਉਣੀ ਆ ਜਦੋਂ ਨਵੇਂ ਬੰਦੇ ਆਉਣਗੇ ਤੇ ਪੰਜਾਬ ਦੇ ਵਿੱਚੋਂ। ਹੁਣ ਟਿਕਟ 5-5 ਕਰੋੜ ਦੀ ਕਿਉਂ ਵੇਖਦੀ ਹੈ? ਤਾਂ ਹੀ ਵੇਖਦੀ ਪੈਸਾ ਬਣਦਾ। ਜੇ ਤੂੰ ਬਲਿਹਾਰ ਟਿਕਟ ਲੈਣੀ ਹੋਵੇ, ਤੂੰ ਜੇ 5 ਬਣਾਉਣੀ ਨੀ ਤੇ 5 ਕਰੋੜ ਦੇ ਕੇ ਟਿਕਟ ਲੈ ਲੂ। ਨਾ ਜੀ ਨਾ, ਇਹਨੇ ਨੇ ਨੀ ਲੈਣੀ, ਚੱਜ ਦੇ ਬੰਦੇ ਨੇ ਟਿਕਟ ਲੈਣੀ, ਚੋਰ ਨਹੀਂ ਆ। ਚਲੋ ਉੱਥੇ ਤੇ ਜਿੰਨਾ ਪੈਸਾ ਜਿਹੜਾ ਪਿੰਡਾਂ ਦੀਆਂ ਕੌਂਸਲਾਂ ਦੇ ਵਿੱਚ ਆਉਂਦਾ ਪੈਸਾ, ਜਿਹੜਾ ਵੀ ਸ਼ਹਿਰ 'ਚ ਪੈਸਾ ਆ ਜਾਂਦਾ, ਉਹ ਲੱਗਦਾ ਵਿੱਚੋਂ 10% ਨੀ 90% ਖਾਧਾ ਜਾਂਦਾ ਹਰੇਕ ਵਾਰੀ। 25 ਸਾਲੀ ਮੈਨੂੰ ਇਹ ਦੱਸੋ ਵੀ 25 ਸਾਲੀ ਨਾਲੀਆਂ ਖਰਾਬ ਹੋ ਜਾਂਦੀਆਂ, ਨਾਲੀਆਂ ਦਾ ਕਿਹੜਾ ਵੀ ਉੱਥੇ ਇੱਟਾਂ ਗਲ ਜਾਂਦੀਆਂ 25 ਸਾਲੀ। ਕਾਲੇ 1947 ਤੋਂ ਲੈ ਕੇ ਨਾਲੀਆਂ ਬਣਾਈ ਜਾਂਦੇ ਹੁਣ ਤੱਕ। ਚਲੋ ਇੱਕ ਮਿੰਟ, ਇੱਕ ਸਵਾਲ ਮੈਂ ਢਿੱਲੋਂ ਸਾਹਿਬ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ, ਵੈਸੇ ਤਾਂ ਤੁਹਾਡੇ ਤਿੰਨਾਂ ਕੋਲੋਂ ਜਾਣਨਾ ਚਾਹੁੰਦਾ, ਲੇਕਿਨ ਸਮਾਂ ਆਪਣਾ ਬਹੁਤ ਸੀਮਿਤ ਆ। ਆਹ ਪਹਿਲੀ ਇਲੈਕਸ਼ਨ ਹੋਣੀ ਆ ਜਿਹਦੇ ਵਿੱਚ NRI, ਚਾਹੇ ਉਹ ਇੰਗਲੈਂਡ ਦੇ ਹੋਣ, ਚਾਹੇ ਦੁਨੀਆਂ ਦੇ ਕਿਸੇ ਕੋਨੇ ਦੇ ਹੋਣ, ਜਿਹਨਾਂ ਦਾ ਬਹੁਤ ਵੱਡਾ ਯੋਗਦਾਨ ਨਹੀਂ ਹੋਵੇਗਾ। ਕੀ ਕਹਿਣਾ ਚਾਹੁੰਦੇ NRI ਵੱਲੋਂ? NRI ਦੇਖੋ ਜੀ, ਇੱਕ ਤੇ ਕਾਰਨ ਹੋਇਆ ਕਰੋਨਾ ਕਰਕੇ ਕੋਈ ਜਾਣਾ ਨਹੀਂ ਚਾਹੁੰਦਾ, ਔਰ ਦੂਸਰਾ ਹੋਇਆ ਕਿ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ NRI ਨੇ ਬੜੀ ਸਪੋਰਟ ਕੀਤੀ ਸੀ, ਲੇਕਿਨ ਆਮ ਆਦਮੀ ਪਾਰਟੀ ਨੇ ਬੜੀ ਛੇਤੀ ਚਾਲ ਲਾਤਾ ਲੋਕਾਂ ਦਾ, ਉਹ ਅਜੇ 20 ਸੀਟਾਂ ਹੀ ਮਿਲੀਆਂ ਸੀਗੀਆਂ ਤੇ ਉਹ ਆਪਸ ਦੇ ਵਿੱਚ ਹੀ ਲੜਨ ਲੱਗ ਪਏ ਤੇ MLA ਉਹਨਾਂ ਨੇ ਛੱਡ ਕੇ ਚਲੇ ਗਏ, ਜੇ ਸਿਆਣੇ ਬੰਦੇ ਸਾਰੇ ਛੱਡ ਕੇ ਉਹ ਚਲੇ ਗਏ। ਇਸ ਕਰਕੇ ਜਿਹੜੇ NRI ਆ, ਮੇਰਾ ਖਿਆਲ ਉਹਨਾਂ ਤੋਂ ਫੈਡ ਅਪ ਹੋਏ ਹੋਆ, ਪੰਜਾਬ ਤੋਂ ਇਹ ਟ੍ਰਿਬਿਊਨ ਦੇ ਵਿੱਚ ਵੀ ਆਉਂਦਾ, ਇਸੇ ਕਰਕੇ ਫੈਡ ਅਪ ਹੋਇਆ ਕਿ ਇਹਨਾਂ ਦਾ ਕਿਸੇ ਦਾ ਕੋਈ ਪ੍ਰਿੰਸੀਪਲ ਨਹੀਂ ਹੈਗਾ,
मतलब जिस तरह आप डिस्कशन करते ही हटे हैं हेरा फेरी के खुबे पे आ, इस करके एन आर आई कहते अभी बहुता कुछ इन्होंने कर नहीं सकते, इस करके एन आर आई ने मेरा ख्याल है कोई बहुता इंटरेस्ट नहीं लिया। और दूजा नंबर कोरोना ओदा भी कारण है कि नहीं जा सके। बिल्कुल बिल्कुल बिल्कुल। चलो मैं तुहाडा ऋणी हां तिन्नां दा कि तुसी आपो अपने विचार दिते। आने वाले समय च कोई जिन्ने चिर इलैक्शन चलती है असी कोशिश करांगे तुहानूं पंजाब दी धरती नाल जोड़ के रखिए ते पंजाब दी धरती ते वसदे तुहाडे रिश्तेदार सके संबंधी यार दोस्त वो तुहाडे विचारां नूं उहनां तुहाडे विचारां नूं उहनां तक पहुँचाउण दी कोशिश करिए। सानूं तुसी अपने विचार ईमेल राही टैलीफोन राही गाहे बगाहे मिल के अपने विचार दे सकते हो ते असी कोशिश करांगे उहनां तक पहुँचाउण दी। लेकिन मैं अनेक बड़े प्रोग्राम किया सी तुहाडा एम एल ए उहदे विच खुद एम एल ए जां एम पी नूं बिठाल के गल किया करदे सां कि तुहाडे हल्के दा एम एल ए अगर तुहाडे विकास नहीं करता तुहाडे हल्के की नुहार नहीं बदलता तुहाडे हल्के की एजुकेशन जां डाक्टरी सहूलतों वल ध्यान नहीं दिंदा ते उहनूं वोट ना पायो, उस आदमी नूं चुणियो जो तुहाडे हल्के की नुहार बदलने की गल करे चाहे वह किसी पार्टी का होवे। अज भी साड़ी यही बेनती है तुहानूं सारयां नूं पंजाब की धरती के बैठियां नूं अते विदेशां की धरती के बैठे पंजाबियां नूं साड़ी बेनती है कि अपने रिश्तेदारां नूं सके संबंधियां यारां दोस्तां नूं इहो आखियो कि उहनूं वोट पायो। जिस तरह डिस्कशन के विच गल आई कि 500 रुपया लैके जां शराब की बोतल लैके जां डोडियां दा कौलीक लैके वोट पा देनी ये कोई इंसानियत नहीं हुंदी। इस करके तो लीडर अज आकड़ के गल आख रहे आ कि मेरा मैं जितूंगा जां मेरा पुत जितेगा उन्हें कोई हराउण वाला नहीं जम्मिया क्योंकि पैसे दे जोर नाल टिकटां वोटां खरीदण दी गल कीती जा रही। ये एक लोकतंत्र ते धब्बा होवेगा लोकतंत्र ते एक जातशी होवेगी कि वह पैसे दे जोर नाल तुहाडे लोकतंत्र नूं खत्म कर देना चाहुंदे ने। सो आओ आपां इस साल इस जिहड़ी इलैक्शन पंजाब दी धरती ते आ रही उहदे विच सच्चे दिलों सच्चे बन के एक योगदान पाइए। सो अगले हफ्ते उस तो अगले हफ्ते उस तो अगले हफ्ते जिन्ना चिर इलैक्शन चलती असी इस तरह प्रोग्राम करने की कोशिश करांगे तुहाडे विचार लोगों तक अते लोगों के विचार तुहाडे तक लियाउण की कोशिश करांगे। मेरी पूरी टीम अते अपने दास बलियार सिंह रामेवाल नूं दो आजाद भुलां चुकां की खिमा बुलाओ फतेह। वाहिगुरू जी का खालसा वाहिगुरू जी की फतेह।